सारी संगत ने प्रेम भावना सत्कार सहित तो गुरफते की सांझ पाउनी इक्के बार कहते सबने बोलना जी आखियो वाहिगुरु जी का खालसा वाहिगुरु जी की फतेह। गुरु पातशाह की कृपा हुई है सिख धर्म दे मोढ़ी पातशाह धन गुरु नानक देव महाराज जिन्हों का 70-72 साल का सफर जिंदगी का वो आपस में रल मिल के साझा करना सफर बड़ा वड्डा जिन्हें गुरु पातशाह कृपा करनगे उस सफर दे विच्चों साखियां साखियां दे विच्चों सिखिया। गुरु नानक पातशाह जी दे जन्म की गल करिए आपां नूं पता जिला अमृतसर साहब तहसील तरन तारण साहब तरन तारण दे विच एक पिंड आ पठे विंड पिंड दे विच एक व्यक्ति आ जिसका नाम राम नारायण दे घर पुत्र ने जन्म लेता जिसका नाम रखा गया शिवराम दे घर दो पुत्रां दा जन्म होया एक दा नाम कालू है ते एक दा नाम लालू है जिसनूं आपां इहनूं कह सकदे हां गुरु नानक साहब जी दे पिता दा नाम भाई कालू जी ते गुरु नानक साहब दे चाचा जी दा नाम भाई लालू जी। जिहड़े भाई कालू जी आ इह पढ़न दे विच लिखण दे विच बड़े होशियार ने बहुत ज़्यादा सियाने ने इन्हां नूं समा पा के अपना पठे बिंड पिंड छड्ड के जो कि आप सारी एक गल पुछदे ना एक दूजे को भी गुरु नानक साहब का पिंड केड़ा ते उदों दस्या जांदा राय भोए की तलवंडी जिहड़ा राय भोए है ना पहला ये हिंदू मत नाल इहदा संबंध जुड़िया हुआ ते उस टाइम ते आपां नूं पता इन्हां नूं इस्लाम मत दे विच लियांदा राय भोए इन्हां नूं इस्लाम मत दे विच लै आंदा जिहड़ी तलवंडी दी
जमीन आ गई राय भोई की तलवंडी जिथों नाम टिकदा। ये मुगल हुकूमत ने इन्हों लाट की इन्हों के नौ कट दी उतों ही राय भोई की तलवंडी जिहड़ा नाम पिया गा इन्होंने एक पिंड का नाम रखिया राय भोए की तलवंडी उतों नाम टिक गया राय भोए जो कि राय बुलार का पिता बाप है बापू है इन्हां दे नाम ते ये राय भोई की तलवंडी का जिहड़ा पिंड आगा नाम आगा वो पै गया। हुण जिहड़ा राय बुलार आ उस दे घर विच गुरु नानक साहिब दा बाप कालू जी ये एक मुंशी कह लो पटवारी कह लो इस तरह की ड्यूटी है जिहड़ी उत्थे करनी शुरू कर साबता। हुण गुरु नानक साहिब दे बाप दा विआह पिंड चाहल लाहौर दे विच आपां नूं पता माता तृप्ता देवी जी दे घर तृप्ता देवी जी नाल हुंदा गा। माता तृप्ता देवी दी माता दा नाम माता भराई जी ते माता तृप्ता दी भैण दा नाम जिनी के गुरु नानक साहिब दी मासी दा नाम माई लखो जी ते गुरु नानक साहिब दे मामा जी दा नाम भाई कृष्ण जी। ते हुण आपां नूं पता भाई रामा जी दे घर माता भराई जी दी कुखों माता तृप्ता देवी जी दा जन्म ते लखो दा जन्म हुंदा गा। समा पा के माता तृप्ता दी जिहड़ी सादी आ विआह गा पिंड चाहल तों तलवंडी दे विच उन्हां दा विआह कालू जी नाल हो जांदा गुरु नानक साहिब दे बाप नाल शिव राम दे पुत्तर नाल। हुण जदों शिव राम दे पुत्तर दे घर माता तृप्ता दी जिहड़ा विआह करवा के पत्नी दे रूप विच आवड़े ने शिव राम दी नौ बन गई ते कुछ टाइम बाद कुछ समय बाद माता तृप्ता दी दे कुखों बच्ची ने जन्म लिया उस बच्ची दा नाम तुहानू सानू सब नू पता बेबे नानकी रखा गया। पहला नाम नानकी रखा गया क्यों क्योंकि आपां नू पता भी जिन्ना बेटी दा स्नेह एक लड़की दा प्यार मुहब्बत पेके घर विच हुंदी आ माता पिता भैण भरावां दे नाल हर एक गल शेयर कर लैंदी आ दुख सुख कोई भी किसी तरह की गुप्त गल आ भावें जग जहर करन वाली गल आ वो हर एक गल अपने पेके परिवार दे घर विच कर लैंदी अपने भरावां नाल चाचियां नाल तायां नाल अपने माँ बाप नाल। सहुरे घर अजे थोड़ा टाइम होया गई नूं तां उस टाइम ते सहुरे घर दे विच ओह कोई हर गल शेयर नहीं कर सकदी गी। हुण इसे करके जिहड़ा पहला बच्चा गा कुदरती तौर ते हर एक बच्चे दा जन्म इक्को सब लोक रीत दे मुताबक मुहब्बत दे मुताबक नानके घर हुंदा गा ते हुण बेबे नानकी दा जन्म नानके घर दे विच होण करके नानकी रखिया गया पिंड चाहल दे विच बेबे नानकी दा जन्म होया। हुण गुरु नानक साहिब जी नालों 5 साल बेबे नानकी वड्डी आ ते 5 सालां बाद जिस आपां गुरु नानक पातशाह दे जीवन बारे पढ़ना गा सुनना गा उहदे जीवन दे विच उह सिक्ख्यावां लैणियां ने हुण आपां उस विशे ते पहुँच गए गुरु नानक साहिब जी दे जन्म ते।
धन गुरु नानक देव महाराज जी का फिर जन्म आपां नूं पता नानके घर ही होया गा। बेबे नानकी जी गुरु नानक साहब नालों 5 साल वड्डे ने। 1469 दे विच आपां नूं पता गुरु नानक साहब का जन्म होया। तो गुरु नानक साहब की भैन का जन्म 1400 आपां नूं पता गा 65 दे विच हुंदा गा। हुण गुरु नानक साहब का जदों नानके घर दे विच जन्म होया उत्थे कुदरती तौर पर जो पहले बच्चे का नाम उहदे नाल जुड़वा नाम ही बच्चे का अगले का रखा जाता है। एक रीत सी जिवें अज भी बहुते आपां परिवारां दे विच देखदे आं पम्मा पम्मी लखो लखा इदां दे नाम टिक जाते हैं, मतलब जुड़वे नाम। हुण नानकी जी का नाम नानके घर विच रहण करके नानकी रखिया ते गुरु नानक साहब का नाम नानकी तो नानक रख दिता। किसी वीर ने नानक दे अर्थ किते ने, संखेप इत्थे उपरूप देनी आपां। नानक का अर्थ है बहुत बड़ा, जिदे वर्गा होर कोई नहीं हो सकता। चेता रखो अपने बच्चों के नाम भी इतने, मैं जी गल विचों भी कहांगा ना, चाहे अपने पोत्या के नाम रखने, अपने दोत्या के नाम रखने, अपने बच्चों के नाम रखने, अपने बच्चों का दोत्या का पोत्या का नाम वो रखो जिस बच्चे के नाम विचों ही बड़प्पण नजर आवे। शंटी मंटी बंटी घंटी यही जे नाम नहीं रखने चाहिए। हुण इउं नहीं पता लगता भी कुत्ते का नाम आ कि बंदे का नाम आ, निके निके नाम है ना। भाव की आ जिवें साडे पुरातन गुरसिखां दे जन्म आ, भाई गुरबख्श सिंह, बाबा बचित्र सिंह, मूँह भरदा मतलब कि रज आउंदा गा। गुरु अंगद साहब, गुरु तेग बहादुर जी, गुरु गोबिंद सिंह, मतलब उन्हां दे नामां विच भी बहुत वड्डी कला शक्ति है, एक ताकत है भी। गुरु दे सिखां दे नाम भी अजिहे हुंदे हन, धरती धक्क, बुघेल सिंह, नार सिंह, मदन सिंह, बोता सिंह, गरजा सिंह, सच जाने वो नामां दे पिछे ही बहुत वड्डी कला। अज दे की नाम नहीं आपां गौर कर सकते हैं। नानक का अर्थ है बड़ा, सब तो बड़ा, जिहदे वर्गा होर कोई ना होवे। सच जाने जो उस विद्वान ने नानक दे अर्थ कीते आ ना, ते नानक वर्गा होर भी कोई नहीं है। सब ते बड़ा सतगुरु नानक। हुण गुरु नानक पातशाह जी का जन्म प्रकाश 1469 दे विच आपां नूं पता पिंड चाहल गुरु पातशाह जी दे नानके घर होया जो लाहौर दे विच है। हुण इत्थों अपने इतिहास की जिहड़ी कड़ी आ उह शुरू हो गई। मैं दोबारा फिर एक बार रिपीट करा, गुरु नानक साहब दे बाप का नाम कालू जी, चाचे का नाम लालू जी, दादे का नाम शिवराम, पड़दादे का नाम आपां नूं पता राम नारायण। राम नारायण दे घर खत्रियां दे परिवार विच, बेदियां दे परिवार विच गुरु नानक साहिब दा जन्म होया। ये अपने समझण दे लई आपां इक क्रम लगाउणी आ। माँ दा नाम तृप्ता देवी, ते मासी दा नाम लखो, मामे दा नाम कृष्ण, नाने दा नाम रामा जी, ते नानी दा नाम भराई जी। हुण आपां कित्थे पहुँच गए, परिवार दे विच्चों निकल के अगे गुरु नानक साहिब दे जन्म ते 1469 दे विच अप्रैल दे विच जन्म होया गुरु नानक साहिब जी दा। आपां नूं पता जिहड़ा कि अमृत वेले होया। हुण जिहड़ा गुरु नानक साहिब दा परिवार आ, एक सौखा परिवार आ, जिहनूं आपां इउं कह लईए शाहूकार परिवार आ, आम परिवार नहीं, वधिया परिवार आ। हुण गुरु नानक साहिब जी दे जन्म तों पहलां एक तलवंडी दी इउं कह लो औरत आ जिहड़ी उस टाइम दे विच दाई दा काम करदी आ। उस दाई दा नाम माता पिता ने बड़ा सोहना नाम रख्या है। देखो ना ते फिर गल आ गई भी ना किन्ने किन्ने सोहने नाम ने, नाम की रख्या दौलतां, ते आपां की पढ़ने दौलतां दाई। हुण जिहड़ी दौलतां दाई है ना, वह गुरु नानक साहब के बाप नूं जदों भी मिलती है तो टिचर करती है। टिचर भाव हसमुख सुभाग आ,
ਕਹਿੰਦੀ ਕਾਲੂ ਜਿੱਦੇ ਤੇਰੇ ਘਰੇ ਪੁੱਤ ਨੇ ਜਨਮ ਲਿੱਤਾ ਨਾ ਤੇ ਤੇਰੇ ਘਰ ਦੇ ਵਿੱਚੋਂ ਮੈਂ ਮੂੰਹ ਮੰਗੀਆਂ ਦਾਤਾਂ ਲੈ ਕੇ ਜਾਵਾਂਗੀ, ਇੰਨੀ ਦੌਲਤ ਲੈ ਕੇ ਜਾਵਾਂਗੀ ਜਿੰਨਾ ਟਾਈਮ ਮੈਂ ਮੰਗਣੋਂ ਨਹੀਂ ਨਾ ਹਟਾਂ ਤੇ ਉਨਾ ਟਾਈਮ ਤੂੰ ਦੌਲਤਾਂ ਦੇਣੋਂ ਨਹੀਂ ਹਟਣਾ। ਤੇ ਕੁਦਰਤੀ ਗੱਲ ਆ, ਆਪਣੇ ਸਮਾਜ ਦੀ ਇੱਕ ਰੀਤ ਆ, ਅਜੇ ਗੁਰੂ ਨਾਨਕ ਸਾਹਿਬ ਦਾ ਜਨਮ ਹੋਣਾ ਨਾ, ਇਦੂ ਬਾਅਦ ਰੀਤਾਂ ਬਦਲਣੀਆਂ ਨੇ, ਇਦੂ ਪਹਿਲਾਂ ਤਾਂ ਇੱਕ ਆਮ ਪਰਿਵਾਰ ਆ ਨਾ। ਤੇ ਕੁਦਰਤੀ ਗੱਲ ਆ, ਪਹਿਲਾਂ ਬੇਟੀ ਦਾ ਜਨਮ ਹੈਗਾ, ਬੇਟੀ ਦੇ ਜਨਮ ਤੇ ਪਰਿਵਾਰ ਦਾ ਜਿਹੜਾ ਸੁਭਾਗ ਆ ਆਪਾਂ ਨੂੰ ਪਤਾ ਥੋੜ੍ਹਾ ਜਿਹਾ ਠੰਡਾ ਪੈ ਜਾਂਦਾ। ਆਪੇ ਉਹ ਕਹਿ ਲਓ ਬੰਦੇ ਦੇ ਅੰਦਰ ਕੁਛ ਹੋਰ ਤਰ੍ਹਾਂ ਦੇ ਖਿਆਲ ਜੇ ਬਣ ਜਾਂਦੇ ਨੇ, ਪਹਿਲਾਂ ਬੇਟੀ ਨੇ ਜਨਮ ਲੈ ਲਿਆ। ਵੈਸੇ ਬੇਟੇ ਬੇਟੀ 'ਚ ਫਰਕ ਕੋਈ ਨਹੀਂ, ਪਰ ਫਿਰ ਵੀ ਸਾਡੀ ਕਰੀਤ ਦੇ ਮੁਤਾਬਕ, ਸਾਡੇ ਸੰਸਾਰਕ ਮਾਹੌਲ ਦੇ ਮੁਤਾਬਕ, ਕਿਉਂਕਿ ਔਰਤ ਨੂੰ ਭੰਡੀ ਇੰਨਾ ਗਿਆ ਨਾ, ਅਤੇ ਗੁਰੂ ਨਾਨਕ ਸਾਹਿਬ ਨੇ ਔਰਤ ਨੂੰ ਆ ਕੇ ਚੱਕਣਾ ਗਾ। ਹੁਣ ਜਦੋਂ ਆ ਕੇ ਪੁੱਤ ਦੀ ਗੱਲ ਨੂੰ, ਜਿੱਦੇ ਤੇਰੇ ਘਰ ਵਿੱਚ ਪੁੱਤ ਨੇ ਜਨਮ ਲਿੱਤਾ ਨਾ ਤੇ ਤੇਰੇ ਘਰੋਂ ਮੈਂ ਮੂੰਹ ਮੰਗੀਆਂ ਮੁਰਾਦਾਂ ਲੈ ਕੇ ਜਾਵਾਂਗੀ। ਸੱਚ ਆ, ਮਿਲਣਗੀਆਂ, ਪਟਵਾਰੀ ਆ ਨਾ ਕੋਈ ਆਮ ਵਿਅਕਤੀ ਨਹੀਂ ਹੈ। ਅੱਜ ਉਹ ਦਿਨ ਆ ਗਿਆ, ਅੱਜ ਉਹ ਸਮਾਂ ਆ ਗਿਆ। ਕਿਹੜਾ ਸਮਾਂ? ਜਿਸ ਸਮੇਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਨਮ ਹੋਣਾ ਗਾ। ਤੇ ਹੁਣ ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਜਨਮ ਹੋਣਾ ਗਾ, ਤੇ ਜਨਮ ਤੋਂ ਪਹਿਲਾਂ ਦੌਲਤਾਂ ਦਾਈ ਪਹੁੰਚ ਚੁੱਕੀ ਆ, ਤੇ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋ ਗਿਆ। ਇਦੂ ਪਹਿਲਾਂ ਦਾਅਵੇ ਬੜੇ ਕੀਤੇ ਨੇ, ਦੌਲਤਾਂ ਲੈ ਕੇ ਜਾਣੀਆਂ ਤੇਰੇ ਘਰੋਂ, ਉਹ ਮੰਗੀਆਂ ਮੁਰਾਦਾਂ ਲੈ ਕੇ ਜਾਣੀਆਂ ਨੇ। ਜਦੋਂ ਪ੍ਰਕਾਸ਼ ਹੋ ਗਿਆ ਤੇ ਬਾਹਰ ਸਭ ਦਾ ਧਿਆਨ ਇੱਕ ਬੱਚੇ 'ਤੇ ਆ, ਕੁਦਰਤੀ ਤੌਰ 'ਤੇ ਆ, ਸਾਡੇ ਪਰਿਵਾਰਾਂ ਦੇ ਵਿੱਚ ਵੀ ਇੱਦਾਂ ਹੀ ਹੁੰਦਾ। ਦੌਲਤਾਂ ਬਾਹਰ ਆਈ, ਆ ਕੇ ਇੱਕ ਵਾਰ ਗੁਰੂ ਨਾਨਕ ਸਾਹਿਬ ਦੇ ਬਾਪ ਨੂੰ ਮਹਿਤਾ ਕਾਲੂ ਜੀ ਨੂੰ ਵਧਾਈਆਂ ਦੇ ਦਿੱਤੀਆਂ, ਕਾਲੂ ਜੀ ਤੁਹਾਨੂੰ ਵਧਾਈਆਂ ਹੋਵਣ। ਇੰਨੀ ਗੱਲ ਕਹਿ ਕੇ ਅੱਖਾਂ ਦੇ ਵਿੱਚੋਂ ਬਰਾਗ ਨੂੰ ਹੰਝੂ ਆ ਗਏ, ਗਾਲਾ ਜਿਹੜਾ ਨਾ ਉਹ ਬਰਾਗ ਦੇ ਨਾਲ ਭਰ ਗਿਆ। ਕਾਲੂ ਨੇ ਵਧਾਈਆਂ ਮੰਨ ਲਈਆਂ ਤੇ ਨਾਲ ਦੀ ਨਾਲ ਦਿਮਾਗ ਦੇ ਵਿੱਚ ਖਿਆਲ ਬਣ ਗਿਆ ਵੀ ਜਿਹੜਾ ਰੋ ਰਹੀ ਹੈ ਨਾ ਖੈਰ ਨਹੀਂ, ਗਲਾ ਭਰ ਗਿਆ, ਕੋਈ ਗੱਲ ਖਾਸ ਹੋ ਗਈ, ਕੋਈ ਕਿਸੇ ਤਰ੍ਹਾਂ ਦੀ ਘਟਨਾ ਦੁਰਘਟਨਾ ਨਾ ਵਾਪਰ ਜਾਵੇ। ਜਦੋਂ ਪੁੱਛਣਾ ਕੀਤਾ ਦੌਲਤਾਂ ਦੱਸ ਹਾਂ, ਤੂੰ ਇੱਕ ਵਾਰੀ ਵਧਾਈਆਂ ਦੇ ਕੇ ਮੁੜ ਕੇ ਚੁੱਪ ਕਰ ਗਈ, ਗਲਾ ਤੇਰਾ ਵਿਰਾਗ ਨਾਲ ਭਰ ਗਿਆ, ਅੱਖਾਂ ਵਿੱਚੋਂ ਹੰਝੂ ਆ ਗਏ, ਤੇ ਤੂੰ ਮੈਨੂੰ ਕਿੱਦੇ ਵੀ ਕਹਿ ਰਹੀ ਸੀ ਵੀ ਜਿਸ ਦਿਨ ਤੇਰੇ ਘਰ ਪੁੱਤ ਨੇ ਜਨਮ ਲਿੱਤਾ ਤੇ ਉਸ ਦਿਨ ਮੈਂ ਤੇਰੇ ਘਰੋਂ ਕਿੰਨੀ ਕੁ ਦੌਲਤ ਲੈ ਕੇ ਜਾਵਾਂਗੀ ਇਹਦਾ ਪਤਾ ਨਹੀਂ, ਮੈਂ ਮੂੰਹੋਂ ਮੰਗਿਆ ਤਾਂ ਲੈ ਕੇ ਜਾਵਾਂਗੀ, ਤੇ ਅੱਜ ਤੂੰ ਬਿਲਕੁਲ ਚੁੱਪ ਕਰ ਗਈ, ਸ਼ਾਂਤ ਹੋ ਗਈ। ਜਦੋਂ ਕਾਲੂ ਜੀ ਨੇ ਦੌਲਤਾਂ ਨੂੰ ਪੁੱਛਿਆ ਨਾ, ਤੇ ਦੌਲਤ ਹੁਣ ਬੋਲਦੀ ਆ, ਕਹਿੰਦੀ ਕਾਲੂ ਮੈਂ ਆਪਣੇ ਆਪ 'ਤੇ ਇੱਕ ਬਹੁਤ ਵੱਡਾ ਮਾਣ ਕਰਦੀ ਹਾਂ ਵੀ ਮੇਰਾ ਅੱਜ ਦਾ ਦਿਨ ਸੁਭਾਗਾ ਦਿਨ। ਕਾਲੂ ਹੈਰਾਨ ਵੀ ਗੱਲਾਂ ਕਿਹੋ ਜਿਹੀਆਂ ਕਰੀ ਜਾਂਦੀ ਆ, ਅਜੇ ਪਤਾ ਨਹੀਂ ਨਾ ਵੀ ਘਰ ਦੇ ਵਿੱਚ ਕੀ ਜਨਮ ਹੋਇਆ ਗਾ, ਬੱਚੇ ਨੇ ਜਨਮ ਲਿੱਤਾ ਗਾ ਪਰ ਉਹ ਬੱਚਾ ਅਜੇ ਬੱਚਾ ਹੀ ਆ, ਮੈਂ ਆਪਣੇ ਆਪ ਨੂੰ ਵੱਡੇ ਕਰਮਾਂ ਵਾਲੀ ਵੱਡੇ ਭਾਗਾਂ ਵਾਲੀ ਮੰਨਦੀ ਹਾਂ, ਤੇਰੇ ਘਰ ਦੇ ਵਿੱਚ ਇੱਕ ਅਲਾਹੀ ਨੂਰ ਨੇ ਜਨਮ ਲਿੱਤਾ ਗਾ, ਪੁੱਤ ਦੇ ਰੂਪ ਵਿੱਚ ਨਾ ਅਲਾਹੀ ਨੂਰ, ਉਹ ਪਰਮਾਤਮਾ ਜਨਮਿਆ ਤੇਰੇ ਘਰ ਦੇ ਵਿੱਚ। ਕਾਲੂ ਹੈਰਾਨ ਵੀ ਗੱਲਾਂ ਕਿਹੋ ਜਿਹੀਆਂ ਕਰੀ ਜਾਂਦੀਆਂ, ਕਹਿੰਦੀ ਮੇਰੀ ਮਾਂ ਨੇ ਮੇਰੇ ਬਾਪ ਨੇ ਮੇਰਾ ਨਾਮ ਰੱਖਿਆ ਦੌਲਤਾਂ, ਦੌਲਤਾਂ ਵਾਲੀ, ਤੇ ਕੰਮ ਕੀ ਕਰਦੀਆਂ ਦਾਈ ਦਾ, ਤੇ ਦਾਈ ਦਾ ਜਿਹੜਾ ਜੀਵਨ ਆ ਉਹਦੇ ਵੱਲ ਆਪਾਂ ਨਿਗਾਹ ਮਾਰ ਕੇ ਵੇਖ ਸਕਦੇ ਵੀ ਕਿੰਨਾ ਕੁ ਅਮੀਰ ਹੋਵੇਗਾ, ਉਹਦੇ ਪਰਿਵਾਰਕ ਮਾਹੌਲ ਦੇ ਵਿੱਚ ਕਿੰਨੀ ਕੁ ਖੁਸ਼ਹਾਲੀ ਹੋਵੇਗੀ, ਇੱਕ ਆਮ ਹੀ ਕੰਮ ਜਾ ਨਾ। ਚਲੋ ਅੱਜ ਉਹ ਵੀ ਸਾਡੇ ਜੀਵਨ ਵਿੱਚੋਂ ਸਾਡੇ ਨਾਲੋਂ ਸੰਬੰਧ ਆ ਜਿਹੜਾ ਦਾਈ ਦਾ ਟੁੱਟ ਚੁੱਕਿਆ, ਕਿਤੇ ਕਿਤੇ ਟਾਵਾਂ ਟਾਵਾਂ ਕੋਈ ਹੈ ਬਾਕੀ ਟੁੱਟ ਗਿਆ। ਕਹਿੰਦੀ ਮੈਂ ਆਪਣੇ ਆਪ 'ਤੇ ਬੜਾ ਅੱਜ ਮਾਣ ਕਰਦੀ ਹਾਂ ਪਰ ਇਦੋਂ ਪਹਿਲਾਂ ਨਹੀਂ ਮੈਨੂੰ ਮਾਣ ਹੋਇਆ, ਮੇਰੀ ਮਾਂ ਨੇ ਮੇਰੇ ਬਾਪ ਨੇ ਮੇਰਾ ਨਾਮ ਰੱਖਿਆ ਸੀ ਦੌਲਤਾਂ, ਦੌਲਤਾਂ ਵਾਲੀ। ਪਰ ਕਹਿੰਦੇ ਸੱਚੀ ਜਾਣੀ ਕਾਲੂ ਮੈਂ ਦੌਲਤ ਵੇਖੀ ਨਹੀਂ, ਜਿੱਡਾ ਵੱਡਾ ਮੇਰਾ ਨਾਂ ਰੱਖਿਆ ਨਾ ਇੰਨਾ ਧਨ ਮੈਂ ਨਹੀਂ ਵੇਖਿਆ ਕਦੇ।
ਕਹਿੰਦਾ ਕਮਲੀ ਹੋਈ ਆ ਤੂੰ, ਕਹਿੰਦਾ ਮੈਂ ਤਾਂ ਤੈਨੂੰ ਧਨ ਦਿੱਤਾ ਵੀ ਨਹੀਂ ਅਜੇ, ਤੇ ਗੱਲਾਂ ਕਿਹੜੀ ਕਰਦੀ ਆ। ਉਹ ਕਹਿੰਦੇ ਸੱਚ ਜਾਣੀ ਮੈਂ ਜਿੱਥੇ ਦੌਲਤਾਂ ਨਾਮ ਰਖਵਾ ਕੇ ਦੌਲਤਾਂ ਵਾਲੀ ਮੇਰੀ ਮਾਂ ਨੇ ਬਾਪ ਨੇ ਮੈਨੂੰ ਦਰਜਾ ਦਿੱਤਾ, ਮੇਰੇ ਕੋਲ ਦੌਲਤ ਕੋਈ ਨਹੀਂ, ਮੈਂ ਦੌਲਤ ਵੇਖੀ ਕੋਈ ਨਹੀਂ, ਪਰ ਅੱਜ ਮੈਂ ਸੱਚੀ ਮੁੱਚੀ ਨਾ ਫਖਰ ਮਾਣ ਮਹਿਸੂਸ ਕਰਦੀ ਹਾਂ, ਅੱਜ ਮੈਂ ਸੱਚੀ ਮੁੱਚੀ ਨਾ ਦੌਲਤਾਂ ਵਾਲੀ ਬਣ ਗਈ, ਅੱਜ ਸੱਚੀ ਮੁੱਚੀ ਨਾ ਮੈਂ ਖਜ਼ਾਨੇ ਵਾਲੀ ਬਣ ਗਈ, ਅੱਜ ਸੱਚੀ ਮੁੱਚੀ ਮੈਂ ਅਮੀਰ ਬਣ ਗਈ, ਅੱਜ ਤੱਕ ਮੈਂ ਦੌਲਤਾਂ ਵਾਲੀ ਨਹੀਂ ਬਣੀ, ਅੱਜ ਤੱਕ ਮੈਂ ਪੈਸੇ ਵਾਲੀ ਨਹੀਂ ਬਣੀ, ਅੱਜ ਮੇਰੀ ਰੂਹ ਰੱਜ ਗਈ। ਲੋਕਾਂ ਦਾ ਸੁਭਾਅ ਕੀ ਹੁੰਦਾ, ਜਿੰਨੀ ਦੌਲਤ ਵਧੇ ਤੇ ਅੰਦਰ ਦੀ ਭੁੱਖ ਉਨੀ ਵੱਧ ਜਾਂਦੀ ਆ। ਮੈਂ ਦੌਲਤ ਵੇਖੀ ਕੋਈ ਨਹੀਂ, ਪਰ ਤੇਰੇ ਪੁੱਤ ਦਾ ਦੀਦਾਰ ਕਰਕੇ ਨਾ, ਤੇਰੇ ਪੁੱਤ ਦਾ ਦਰਸ਼ਨ ਕਰਕੇ ਮੇਰੀ ਰੂਹ ਰੱਜ ਗਈ, ਮੇਰੀ ਅੱਜ ਰੂਹ ਤ੍ਰਿਪਤ ਹੋ ਗਈ। ਤ੍ਰਿਪਤਾ ਦੀ ਕੁੱਖੋਂ ਇਲਾਹੀ ਨੂਰ ਦਾ ਜਨਮ ਹੋਇਆ, ਉਸ ਨੂਰ ਦਾ ਉਸ ਬੱਚੇ ਦਾ ਦੀਦਾਰ ਕਰਕੇ ਦਰਸ਼ਨ ਕਰਕੇ ਅੱਜ ਮੇਰਾ ਅੰਦਰ ਆ ਜਿਹੜਾ ਉਹ ਰੱਜ ਗਿਆ। ਕੱਲ ਨੂੰ ਹੁਣ ਮੈਨੂੰ ਦੁਨਿਆਵੀ ਮਾਇਆ ਦੀ ਲੋੜ ਨਹੀਂ, ਮੈਨੂੰ ਦੁਨਿਆਵੀ ਪੈਸੇ ਦੀ ਲੋੜ ਨਹੀਂ ਹੈ, ਮੈਨੂੰ ਕਿਸੇ ਵੀ ਚੀਜ਼ ਦੀ ਲੋੜ ਨਹੀਂ ਹੈ, ਸੱਚੀ ਮੁੱਚੀ ਨਾ ਮੈਂ ਰੱਜ ਚੁੱਕੀ ਹਾਂ, ਮੈਂ ਅੱਜ ਦੌਲਤਾਂ ਵਾਲੀ ਬਣ ਗਈ। ਕੱਲ ਨੂੰ ਹੈਰਾਨ ਆ ਵੀ ਗੱਲਾਂ ਕਿਹੋ ਜਿਹੀਆਂ ਕਰਦੀ ਆ। ਅਤੇ ਹੁਣ ਇੱਕ ਮਿੰਟ ਵਿੱਚੋਂ ਦੀ ਨਾ ਆਪਾਂ ਰੁਕ ਕੇ ਸਾਰਿਆਂ ਨੇ ਆਪਣਾ ਧਿਆਨ ਇੱਕ ਵਾਰੀ ਕਿੱਥੇ ਲੈ ਕੇ ਜਾਣਾ, ਆਪਾਂ ਗੁਰੂ ਨਾਨਕ ਸਾਹਿਬ 'ਤੇ ਲੈ ਕੇ ਜਾਣਾ। ਉਹ ਹੱਥ ਕਿੰਨੇ ਭਾਗਾਂ ਵਾਲੇ ਨੇ, ਜਿਨ੍ਹਾਂ ਹੱਥਾਂ ਨੇ ਅਜੇ ਤੱਕ ਗੁਰੂ ਨਾਨਕ ਸਾਹਿਬ ਦੇ ਸਰੀਰ ਨਾਲ ਨਾ, ਉਹਨਾਂ ਦੇ ਤਨ ਨਾਲ ਨਾ ਮਾਂ ਦੇ ਹੱਥ ਟੱਚ ਹੋਏ ਨੇ, ਨਾ ਬਾਪ ਦੇ, ਨਾ ਭੈਣ ਦੇ, ਨਾ ਚਾਚੇ ਦੇ, ਨਾ ਮਾਮੇ ਦੇ, ਨਾ ਦਾਦੇ ਦੇ, ਨਾ ਨਾਨੀ ਦੇ। ਅਜੇ ਤੱਕ ਕਿਸੇ ਵੀ ਪਰਿਵਾਰ ਦੇ ਵਿੱਚ ਖੂਨੀ ਰਿਸ਼ਤੇ ਵਿੱਚੋਂ ਗੁਰੂ ਨਾਨਕ ਸਾਹਿਬ ਦੇ ਸਰੀਰ ਨਾਲ ਕਿਸੇ ਦੇ ਹੱਥ ਲੱਗੇ ਨਹੀਂ, ਟੱਚ ਨਹੀਂ ਹੋਏ ਗਏ। ਸੱਚੀ ਮੁੱਚੀ ਜਾਣਿਓ ਉਹ ਜਿਹੜੀ ਦੌਲਤਾਂ ਇੱਕ ਗਰੀਬ ਪਰਿਵਾਰ ਦੇ ਵਿੱਚ ਰਹਿਣ ਵਾਲੀ ਦਾਈ ਆ ਨਾ, ਉਹਦੇ ਸੱਚੀ ਮੁੱਚੀ ਕਿੱਡੇ ਵੱਡੇ ਭਾਗ ਹੋਣਗੇ ਜਿਹਨੇ ਗੁਰੂ ਨਾਨਕ ਸਾਹਿਬ ਨੂੰ ਪਹਿਲੀ ਵਾਰ ਆਪਣੇ ਹੱਥਾਂ 'ਚ ਚੱਕਿਆ, ਜਿਹਨੇ ਆਪਣੇ ਹੱਥਾਂ ਵਿੱਚ ਚੱਕਿਆ ਨਾ, ਤੇ ਸੱਚ ਜਾਣਿਓ ਉਹਨੇ ਪੂਰੀ ਦੁਨੀਆ ਨੂੰ ਆਪਣੇ ਹੱਥਾਂ ਵਿੱਚ ਚੱਕ ਲਿਆ। ਕਦੇ ਜਾ ਕੇ ਆਪਾਂ ਆਬਾਦ ਵਿੱਚ ਇਤਿਹਾਸ ਪੜ੍ਹਦੇ ਹਾਂ ਨਾ, ਗੁਰੂ ਨਾਨਕ ਸਾਹਿਬ ਉਸਦੇ ਨੇ ਮੁੱਠੀ ਵਿੱਚ ਕੀ, ਤੇ ਕੋਲ ਬੈਠੇ ਆਪਾਂ ਨੂੰ ਪਤਾ ਵਿਅਕਤੀ ਨੇ ਜਿਹਨਾਂ ਦੀ ਬੁੱਧੀ ਤੁੱਛ ਆ ਘੱਟ ਆ, ਕਹਿੰਦੇ ਤੇਰੀ ਮੁੱਠੀ 'ਚ ਕੀ ਹੋਣਾ, ਇੱਕ ਟੱਕਾ ਸਾਡੇ ਸਾਹਮਣੇ ਪਾਇਆ, ਹੋਰ ਤੇਰੀ ਮੁੱਠੀ 'ਚ ਕੀ ਹੋਣਾ ਗਾ। ਬਾਬਾ ਬੁੱਢਾ ਜੀ ਭਾਈ ਲਹਿਣੇ ਵਰਗਿਆਂ ਵੱਲ ਹੱਥ ਹੁੰਦਾ ਤੇ ਮੁੱਠੀ ਵਿੱਚ ਕੀ, ਅੱਖਾਂ ਵਿੱਚੋਂ ਹੰਝੂ ਆ ਜਾਂਦੇ ਨੇ, ਰੋਣ ਲੱਗ ਜਾਂਦੇ ਨੇ, ਉਹ ਦਾਤਿਆ ਤੇਰੀ ਮੁੱਠੀ ਵਿੱਚ ਸਾਰਾ ਸੰਸਾਰ ਆ ਕਹਿੰਦੇ ਆ ਨਾ। ਤੇ ਅੱਜ ਜਿਹਦੀ ਮੁੱਠੀ ਵਿੱਚ ਸਾਰਾ ਸੰਸਾਰ ਆ ਨਾ, ਤੇ ਉਸ ਸਾਰੇ ਸੰਸਾਰ ਦੇ ਮਾਲਕ ਨੂੰ ਦੌਲਤਾਂ ਦਾਈ ਨੇ ਪਹਿਲੀ ਵਾਰ ਆਪਣੇ ਹੱਥਾਂ ਵਿੱਚ ਚੱਕਿਆ। ਤੇ ਸੱਚੀ ਜਾਣਿਓ ਜਿਹੜੀ ਨੇ ਦੌਲਤ ਦੇਖੀ ਨਹੀਂ, ਨਾ ਦੌਲਤਾਂ ਦਾਈ ਆ, ਜਿਹਨੇ ਦੌਲਤ ਦੇਖੀ ਨਹੀਂ, ਜਿਹਨੇ ਨਾ ਅੱਜ ਤੱਕ ਪੈਸੇ ਨੂੰ ਬਹੁਤ ਘੱਟ ਦੇਖਿਆ ਗਾ, ਅਮੀਰੀ ਨੂੰ ਵੇਖੀ ਨਹੀਂ, ਅੱਜ ਸੱਚੀ ਮੁੱਚੀ ਉਹ ਅਮੀਰ ਹੋ ਗਈ। ਕਿਸ ਗੱਲ ਕਰਕੇ ਉਹ ਅਮੀਰ ਹੋਈ ਹੈਗੀ, ਆਪਣੇ ਅੰਦਰ ਦੇ ਗੁਣਾਂ ਕਰਕੇ, ਗੁਣਾਂ ਵਿੱਚ ਵਾਧਾ ਹੋ ਗਿਆ। ਕਦੇ ਸਾਡਾ ਵੀ ਇਹ ਜੀਵਨ ਬਣ ਜਾਵੇ, ਅਸੀਂ ਵੀ ਦੌਲਤਾਂ ਦਾਈ ਵਾਂਗੂ ਨਾ ਗੁਰੂ ਨਾਨਕ ਸਾਹਿਬ ਨੂੰ ਆਪਣੇ ਹੱਥਾਂ 'ਚ ਚੱਕ ਲਈਏ। ਹੁਣ ਆਪਾਂ ਸੋਚਾਂਗੇ ਵੀ ਆਪਾਂ ਹੱਥਾਂ 'ਚ ਕਿਵੇਂ ਚੱਕਾਂਗੇ, ਅੱਜ ਗੁਰੂ ਨਾਨਕ ਸਾਹਿਬ ਦੇ ਬੋਲ, ਗੁਟਕਾ ਸਾਹਿਬ, ਪੋਥੀ, ਗੁਰੂ ਗ੍ਰੰਥ ਸਾਹਿਬ ਸਾਡੇ ਹੱਥਾਂ ਵਿੱਚ ਆਵੇ, ਸਾਡੇ ਹੱਥਾਂ ਵਿੱਚ ਨਾ ਕਿਸੇ ਬਾਬਿਆਂ ਦੇ ਨਾ ਤਨ ਤੋਂ ਲਾਹੇ ਹੋਏ ਕੱਪੜੇ ਨਾ ਆਉਣ। ਅੱਜ ਆਉਂਦੇ ਨੇ, ਬਾਬੇ ਨੇ ਕੱਪੜੇ ਲਾ ਤੇ ਉੱਥੇ ਲੈਣਾ ਲੱਗੀਆਂ ਪਈਆਂ, ਸਾਨੂੰ ਦੇ ਦੇ। ਬਾਬਿਆਂ ਨੇ ਕਿਸੇ ਸਬਜ਼ੀ ਨੂੰ ਹੱਥ ਲਾ ਤੇ ਹੱਥ ਅੱਡੀ ਜਾਂਦੇ ਹੈਗੇ, ਬਾਬੇ ਨੇ ਕਿਸੇ ਮੱਝ ਨੂੰ ਹੱਥ ਲਾ ਤੇ ਹੱਥ ਅੱਡੀ ਜਾਂਦੇ ਹੈਗੇ। ਸੱਚ ਜਾਣੋ ਅਸੀਂ ਗੁਰੂ ਨਾਨਕ ਸਾਹਿਬ ਨੂੰ ਚੱਕਣਾ ਕੀ ਤੋਂ ਸਿੱਖਿਆ ਲੈ ਕੇ, ਇੱਕ ਨੋਰਮਲ ਜੀ ਸਾਡੀ ਦਾਦੀ ਮਾਂ ਕਿਹੜੀ ਦੌਲਤਾਂ ਦਾਈ ਉਹਨੂੰ ਪੁੱਛ ਕੇ ਅੱਜ ਗੁਰੂ ਨਾਨਕ ਦੇ ਬੋਲਾਂ ਨੂੰ ਆਪਾਂ ਆਪਣੇ ਹੱਥਾਂ 'ਚ ਲਿਆਈਏ। ਅੱਜ ਗੁਰੂ ਨਾਨਕ ਸਾਹਿਬ ਦੇ ਬੋਲਾਂ ਨੂੰ ਗੁਟਕਾ ਸਾਹਿਬ ਪੋਥੀ ਦੇ ਰੂਪ ਵਿੱਚ ਆਪਣੇ ਘਰਾਂ ਵਿੱਚ ਆ ਜਾਵੇ, ਫਿਰ ਸਾਡਾ ਗੁਰੂ ਨਾਨਕ ਸਾਹਿਬ ਦਾ ਜੀਵਨ ਪੜ੍ਹਿਆ, ਉਹਨਾਂ ਦੇ ਜੀਵਨ ਵਿੱਚੋਂ ਸਿੱਖਿਆ ਲਈ, ਫਿਰ ਅਸੀਂ ਪਾਸ ਹੋ ਸਕਦੇ ਹਾਂ, ਫੇਲ ਨਹੀਂ ਹੋਵਾਂਗੇ। ਹੁਣ ਦੌਲਤਾਂ ਨੇ ਕਿਹਾ, ਕਹਿੰਦੀ ਅੱਜ ਮੈਂ ਸੱਚੀ ਮੁੱਚੀ ਅਮੀਰ ਹੋ ਗਈ, ਦੇ ਜਾ ਕੇ ਲੋਕਾਂ ਨੂੰ ਵਧਾਈਆਂ, ਤੇਰੇ ਘਰ ਵਿੱਚ ਪੁੱਤ ਨਹੀਂ, ਤੇਰੇ ਘਰ ਵਿੱਚ ਰੱਬ ਜਨਮਿਆ। ਇੱਕ ਗੱਲ ਇੱਥੇ ਹੋਰ ਨੋਟ ਕਰਿਓ, ਆਪਾਂ ਸਾਰੇ ਸਿੱਖ ਧਰਮ ਦੇ ਨਾਲ ਸੰਬੰਧਿਤ ਹਾਂ,
सिख धर्म के विच दो दिन नहीं मनाए जाते। ते जिन्ना टाइम आपां जिउने आ अपने बच्चे जिउणगे जिन्ना टाइम सिख धर्म दी लड़ी चली जाएगी खत्म तो होनी नहीं गी जिन्ना टाइम भी चलेगी दुनिया एक पूरी दुनिया विच सिख धर्म का जिहड़ा पक्ष आ ना इहदे विच दो दिन नहीं मनाए जाते। एक तो गुरु नानक साहब का गुरगद्दी दिवस ते दूजा गुरु ग्रंथ साहिब महाराज जी का ज्योति जोत दिवस। ये दोनों अपने दिल की डायरी से नोट करने हैं। ये दिन कदे भी साड़ी दुनिया के विच सिख धर्म के विच ना मनाए गए ने ते ना मनाए जाणगे। हुण इहदी व्याख्या कर लो थोड़ी जी। गुरु नानक साहब का गुरगद्दी दिवस क्यों नहीं मनाया जाता? क्योंकि गुरु नानक साहब नूं गद्दी किसी बंदे ने नहीं दित्ती गई, बाबर ने नहीं दित्ती गई, बहलोल लोधी ने नहीं दित्ती गई, राय बलार ने नहीं दित्ती गई। ये गद्दी किने दित्ती हैगी? ये तो भाई गुरदास नूं पुछना पवेगा ना, भाई गुरदास नूं पुछना पवेगा, फिर भाई गुरदास जी दसणगे। वो कहिंदे गुरु नानक साहब नूं गुरगद्दी ना परमात्मा ने दित्ती है, ते ताइयों गुरु नानक साहब नूं वड्डा कहा जांदा। गुरु नानक साहब दे जिन्ने काम कीते खुद रब ने कीते नेगे ते खुद रब दा रूप हैगा। हर एक बंदे दे विच किते ना किते कोई ना कोई जरिया बंदा आउंदा हैगा, पर गुरु नानक साहब दा सीधा संपर्क आ किहदे नाल? परमात्मा नाल। अलाही नूर आ, अलाही जोत आ, अलाही ओ इंसान आ, उहनां दी विचारधारा। गुरु नानक साहब इस जग दे विच पठाया ना, पैदा होया ते पर उन्हां नूं गुरगद्दी उस अकाल पुरख ने दित्ती है। अगला दिन गुरु ग्रंथ साहिब महाराज जी का ज्योति जोत दिन। ज्योति जोत समझते हैं ना भी जिस दिन मनुख चढ़ाई कर गया। हुण गुरु नानक साहब का ज्योति जोत कदों होया? आपां नूं पता 1545 नूं करतारपुर साहब की धरती ते ज्योति जोत समा गए। इवें जिवें गुरु अंगद साहब, गुरु अमरदास, गुरु रामदास, गुरु अर्जन साहब महाराज शहीद हो गए। दिन है ना अपना भी दिन, अपना जन्मदिन भी है ते अपना मौत का दिन भी होवेगा पक्का, पर गुरु ग्रंथ साहब का मौत का दिन नहीं आएगा। ये दो गल्लां जरूर सानू अपने ध्यान में रख लैनियां चाहीदियां ने। चलो अपनी विचार सी। दौलतां कहिंदी कालू मैं रज चुकी हाँ, की कहती है? मैं रज चुकी हाँ, मैं अज तृप्त हो चुकी हाँ, सच्ची मुची तृप्त हो गई। मेरे हाथों के विच अज अलाही नूर आया, इन्हों हाथों ने लोगों के बच्चों नूं बड़ियां नूं जन्म दवाया गा, पर अज पहली बार तेरे घर के विच अलाही नूर अलाही जोत का जन्म दवाया गा। बड़े भाग तेरे बधाइया होवन, बड़े भाग तृप्ता दे बधाइया होवन, ते गुरु पातशाह जी दे दीदार फिर सब ने रज के किते। भाई गुरदास वर्गे ने भी लिखिया ना, सतगुर नानक प्रगटिया मिटी धुंद जग चानण होवा। हुण आपां तां भाई गुरदास नूं पुछिया ना, आपां बंदे नूं थोड़ी पुछिया ना। हुण भाई गुरदास कहिंदे गुरु नानक साहिब दा जन्म होया ते मिटी धुंद, धुंद मीनज अग्ञानता दी धुंद। इह धुंद उह नहीं जिहड़ी अज पैंदी आ, असमानी धुंद आ ना कुदरत दे निजम मुताबक, ये धुंद की गल नहीं। इस धुंद को दूर कर ली तो बहुत बड़िया बड़िया लाइटा का प्रबंध हैगा, मोटर गड्डिया ते बड़िया बड़िया लाइटा लग जांदियां इस धुंद को खत्म करन दे लई। पर जिहड़ी अज्ञानता की धुंद आ गई वह किसी बल्ब दे नाल, किसी लाइट दे नाल, किसी मोमबत्ती दे नाल, किसी दीवे नाल नहीं खत्म होंदी। अज्ञानता की धुंद को तो केवल तो केवल ज्ञान का दीवा ही दूर कर सकता है, तो वह ज्ञान का दीवा गुरु नानक साहब ने बालना शुरू कर दिता। गुरु नानक साहब जी ने हौली हौली अपन पता बेबे नानकी ने अपनी गोदी में चुकया प्यार दिता। एक गल ध्यान में रखियो, बेबे नानकी का जिहड़ा प्यार है ना, मुहब्बत आ वीर ते भैण का इश्क आप दे विच, वो आपां केवल सुल्तानपुर की धरती वाला अज तक पढ़िया ते विखाया गा। इन्हें वेख्या ना भी सुल्तानपुर की धरती ते बेबे नानकी याद करती है, वीरा मक्की दीयां रोटियां ते सरों का साग तैयार आ, ते छक जा उहदी भी बाबा नानक घर पहुँच गया। चलो इदा दीयां गल्लां आपां सुनियां पढ़िया ने, साडा कसूर नहीं, पर उहदे विचों आपां सिक्ख्या लैणी आ। गुरु नानक साहब नूं लोरियां दे के खड़ाउण वाली बेबे नानकी,
गुरु नानक साहब नूं उंगल फड़ के तोरन वाली बेबे नानकी। हुण चेता रखियो वड्डा कौन होया। इह ना एंड दे विच जाके इतिहास इस गल नूं क्लीयर करेगा। बाबा नानक अपनी भैण नूं कहिंदा बेबे, बेबे मतलब हुंदा भैण, आपां दादी नूं बेबे कह दिंदे आ। ते बहुते परिवारां दे विच बजुर्ग दादी वड्डी होवे ना ते उहनूं बेबे सारी कहिंदे ने, भरा वी कहिंदे ने ते होर आसे पासे रिश्तेदार वी कहिंदे ने। बेबे तों भाव हुंदा भैण। बेबे सच जानी मैं नहीं वड्डा, लोग बेशक मैनू कहिंदे ने पर मैनू इउं जापदा मेरे नालों तू वड्डी है। जापदा नहीं है क्यों, तेरे कोलों मैनू नाम मिलिया, जिथों नाम मिले ना उहनू कदे भुलना नहीं चाहिंदा। जिन्हें सानू तुरना सिखाया ना उहनू छड्डना नहीं चाहिंदा। तैं मैनू उंगल फड़ के तोरिया रोड़िया, तू मैनू पांदे कोले भी छड्ड के आउंदी नहीं है ना। धन्यवाद बेबे, तेरी जिंदगी दा मेरे जीवन विच बहुत अहम रोल है। सच दा प्रचार करन चलिया तां उदों बेबे नानकी ने अपनी कमाई दे विचों रबाब गुरु नानक साहिब नूं खरीद के दित्ती आ। भैण दा रोल वीर दे जीवन विच किड्डा वड्डा गा, इह बाद विच आवेगा, हुण आपां इत्थे विच गल ऐड कर दित्ती। हुण गुरु नानक साहिब जी नूं रोड़न वाली, तोरन वाली, लोरियां दे के खड़ाउण वाली उह बेबे नानकी, बेबे नानकी है ना। ते अज गुरु नानक साहब आपां नूं पता पहले पढ़न तोरे किथे गए ने, पंडित गोपाल दास कोल कुछ टाइम अपना गुजारिया। आखिरकार गुरु नानक साहब दा दिमाग वेख के नाले भी गल्लां पैड कर सकदे आ, गुरु नानक साहब दा रोशन दिमाग वेख के, उन्हां दी बचपन दी सियाणप वेख के, उन्हां दे बचपन दे जो क्लास विच बैठे कम करदे ना वो कम वेख के पंडित गोपाल ने भी हथ बन ले, सच्ची जानी तू पढ़न नहीं आया, तू पढ़ाउण आया। फिर संस्कृति आपां नूं पता ब्रिज लाल जी कोलों प्राप्त की, फिर फारसी भाषा कुतुब मीनार कोलों प्राप्त की। गुरु नानक साहब ने बदलवे रूप दे विच कई भाषावां सिखियां। ते गुरु नानक साहिब दे जीवन नाल इक संबंधित सवाल आ वी गुरु नानक साहिब किन्नियां भाषावां दे ज्ञाता सन। बचपन दे विच इह पंडित ब्रिज लाल दा रोल आ, कुतुब मीनार दा रोल आ, चाहे पंडित गोपाल दा रोल आ, पर चेता रखियो जिन्नियां गुरु नानक साहिब भाषावां जाणदे आ ना, सच्ची मुच्ची कहना पवेगा अज तक दुनिया के इनिया भाषावान का ज्ञाता कोई भी नहीं है। जिन्निया भाषावान का मालक गुरु नानक साहब। हुण गुरु नानक साहब ने यात्रावान कीतियां, प्रचारक दौरे किए ने, किहड़ी स्टेट विच गए ने, किस सूबे विच, किस देश विच गए ने, कित्थे गए ने गे, ते आपां नूं पता उत्थे अगलिआं नूं इह थोड़ी है भी गुरु नानक साहब अपनी बोली च समझाउणगे ना। जिहड़ी बहु गिणती दी अगे लोकां दा इकट्ठ आ ना, ते उह इकट्ठ नूं देख के गुरु नानक साहब उहनां दी भाषा सुण के तुरंत ही उस भाषा दे विच गल करदे ने। भाव कहना पवेगा गुरु नानक साहब का तां अणगिणत भाषावां दे वाहक सन। चलो गिणती आपां कर सकदे आ, 2, 4, 5, 7 इदां गिणती कर सकदे आ, पर जिहड़ा असलीयत पक्ष हैगा गुरु नानक साहब तां अणगिणत भाषावां दे मालक सन। पर एक गल चेते रखियो, जिहड़ी मां बोली मिली आ गुरबाणी सारी मां बोली च लिखी आ। इस गल नूं नोट करियो खास तौर पर, अज दी नवीं पनीरी, नवे नौजवान बच्चे बच्चियां इस गल नूं खास नोट करना, मां बोली नूं कदे नहीं त्यागना। अज मां बोली साडे जीवन विचों खत्म हो चुकी है, ते मां बोली नूं जिहड़ा खत्म करन दा प्रोग्राम आ ना, खत्म करन दा जिहड़ा उद्दम आ ना, उह साडियां अज दियां मौके दियां कोल सरकारां वल्लों खास तौर पर वध के कीता जा रहा, घट के नहीं। जिहड़ा बच्चा मां बोली नूं टुट गया ना, ते चेता रखो जिंदगी च कदे पास नहीं होवेगा। हुण जिहड़ा इंग्लिश बोलदा ना, मतलब अंग्रेज हैगा, उहदी मां बोली इंग्लिश आ, अंग्रेजी भाषा गई, ते जे उह अंग्रेजी छड्ड के पंजाबी विच आवे, हिंदी विच आवे, उह कदे नहीं पास होवेगा। अपनी जिंदगी च वरतण दे लई आपां नूं हर एक भाषा दी नॉलेज होवे, सदके जाना चाहीदा, सत्कार करना चाहीदा, पर मां बोली नालों कदे नहीं टुटना चाहीदा। गुरु नानक साहिब दे जीवन विचों इत्थे सानूं इक दृष्टांत मिलदा वी गुरु साहिब भावें अणगिणत भाषावां दे मालक ने, पर उन्होंने गुरु ग्रंथ साहिब महाराज
जिनी भी अपने वालों बाणी एकत्र करके गुरु अंगद साहब महाराज ने फड़ाई है ना तो पंजवें पातशाह तक पहुँचती है सारी बाणी गुरमुखी के रूप में आ गुरु ग्रंथ साहब के किनिया भाषावान ने। चलो अपना विशा एक विशा नहीं है पर इतो गल कहे आप ऐड करनी है जरूर अपने हिरदे में। गुरु ग्रंथ साहब 14 भाषावान ने, गुरु ग्रंथ साहब के 14 भाषावान थोड़िया नहीं हैं, बहुत ज़्यादा भाषावान ने। हर एक भाषा गुरु साहब ने सत्कार दिता पर मां बोली नू छड़िया नहीं है। ब्रज भाषा, संस्कृति भाषा, फारसी भाषा, लहिंदा पंजाबी, लहिंदी हिंदवी, भाव गुरु पातशाह ने किन्निया भाषावान दे विच गुरु ग्रंथ साहब की बाणी दर्ज की है। कबीर साहब की, फरीद साहब की, जिन्हें भी भट्ट सिख गुरु साहब भाषावान किन्निया दर्ज करके गए ने। इतों सानू सिद्ध हुंदा मां बोली कदे नहीं त्यागनी। चलो हुण गुरु साहब जी ने इदां दुनियावी विद्या प्राप्त की, हुण गुरु नानक साहब के जीवन के जिहड़ी सियाणपां ना वो एक अलग रस्ते ते सारयां नूं खिंच रही आ। गुरु नानक साहब की उम्र छोटी आ पर उन्हां दे बचपन के काम, उन्हां दे बचपन के कारनामे, उन्हां दे बचपन के कौतक हर एक नूं अपने वल खिंच रहे ने। मतलब खिंचना शुरू कर दिता। खुशबू है ना गुलाब के फुल की, वह मक्खियों नूं आवाज़ नहीं मारती, ऐटोमैटिक मधुमक्खियां ना खुशबू वल आ जांदियां ने, आवाज़ नहीं मारती। कागज़ के फुलों बारे दसना पैंदा इह जी फलाने किस्म का पौधा गा, फलाने किस्म का फुल हैगा ये, पर जिहड़े असली फुल आ ना, असली पौधे ने, उन्हां बारे दसना नहीं पैंदा, उन्हां दी खुशबू दस दिंदी आ। इतों नाल दी नाल आपां गल दूसरी कहांगे बनौटी बाबे, बनौटी लीडर, बनौटी लोग, उन्हां बारे दसना पैंदा ते जिन्हां विच गुण होण ना उन्हां बारे दसना नहीं पैंदा, लोकां नूं आपे पता लग जांदा। हुण गुरु नानक च गुण आ ना आपे खिचणे शुरू हो गए। हुण सतगुरु पातशाह धन गुरु नानक देव महाराज जी 9 साल की उम्र में चले गए। अज पहला गुरु नानक साहब के नाल घर दे विच एक अजिही घटना वापरदी आ, वह घटना कि जनेऊ पाउण वाली। हुण सतगुरु गुरु नानक साहब जी के जीवन का जिहड़ा पाथा वो आपां पहलां भाई गुरदास की एक पंक्ति का सहारा लैता, सतगुरु नानक प्रगटिया मिटी धुंद जग चानण हो। हुण इत्थे जनेऊ की रस्म करनी आ ते सारे रिश्तेदारां नूं बुलाया, पिंड नूं सद्दा दिता, जिन्हें पिंड के मोहतवार लोग ने उन्हां नूं सद्दा दिता ते जनेऊ की रस्म अदा करन दे लई, मतलब धर्म के धर्म का लेवल लाने के लिए कौन सद्या गया, पंडित हरदयाल दास जी बुलाया गया। जिमें आप अमृत छकना ना खंडे की पौहल लेनी है तो अपन कितने जाना पैंदा गा, वो साड़ी कौम के कौन आगू ने जिन्हां को जाके अमृत लैन के लिए खंडे की पौहल लैन के लिए हाथ अड़ने पैंदे ने, वो ने पंज प्यारे सिंह साहबान, उन्हां कोल जाके आपां नूं लैणे पैंदे ना खंडे की पौल। इवें जिवें ये जनेऊ की रस्म अदा करन वाला कौन हैगा, पंडित हरदयाल। ते पंडित हरदयाल दे प्रति लोकां दा किन्ना क प्यार होवेगा, बहुत ज़्यादा। हुण पंज प्यारियां दी प्रथा है साडे अंदर किन्ना क प्यार आ, पंज प्यारे जदों वर्दी विच ने गुरु पातशाह जी दी बख्शिश खंडे की पौल दिंदे ने, साडे लई ओह उस टाइम ते गुरु गोबिंद सिंह दा रूप ने, क्योंकि पातशाह ने बख्शिश कीती ना खालसा मेरो रूप है खास, उदों साडे लई उह व्यक्ति नहीं, उदों पंज प्यारे साडे लई गुरु गोबिंद सिंह दा रूप ने, ते गुरु गोबिंद सिंह दे प्रथाए साडे अंदर किन्ना कु प्यार आ उह आपां खुद देख सकदे आ। ते दूसरा पक्ष पंडित हरदयाल दा लोकां दे विच किन्ना कु प्रभाव होवेगा उस टाइम ते आपां खुद नज़र मार सकदे आ। ते इस टाइम ते रिश्तेदार, भैण भाई, पिंड वासी सारे मोहतवार सज्जण बुलाए गए। आसा दी वार विच लिखिया तरह तरह की मिठाई बनती है, को बकरा रिन खाया बकरे भी वढ़े जाते हैं। अज तो उही लोग हैं ना जिहड़े कहिंदे ने मांस नहीं खाना जी, मांस तो सानूं नफरत आ, वाहिगुरू भला करे मेरा एक पक्ष नहीं, मेरा पक्ष यह आ भी किहड़े लोग कहिंदे ने मांस नूं नफरत कराउंदे ने, लसण नहीं खानी, मूंगी मसरी नहीं खानी, वह नहीं खाना, माफ करना जिहड़ियां मतलब कि ताकतवर चीज़ां उन्हां तों सानूं इन्हां लोकां नफरत पा दी, पर वो साडा विशा नहीं है, वो अलग विशा है। इत्थे की आ आसा दी वार विच दर्ज कीता को बकरा
ਰਿਨ ਖਾਇਆ ਇਹ ਉਹ ਲੋਕ ਨੇ ਜਿਹੜੇ ਜਨੇਊ ਪਾਉਣ ਦੀ ਰਸਮ 'ਤੇ ਬੱਕਰੇ ਵੀ ਰਿੰਨਦੇ ਨੇ, ਬੱਕਰੇ ਰਿੰਨ ਕੇ ਖਾਂਦੇ ਨੇ। ਹੁਣ ਗੁਰੂ ਨਾਨਕ ਸਾਹਿਬ ਦੇ ਘਰ ਸਾਰੀਆਂ ਐਟਮਾਂ ਤਿਆਰ ਨੇ ਪਰ ਗੁਰੂ ਨਾਨਕ ਨਹੀਂ ਬੋਲਿਆ, ਕੋਈ ਗੱਲ ਨਹੀਂ ਆ ਜਾਓ। ਸਭ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ, ਸਭ ਲੋਕ ਪਹੁੰਚੇ ਨੇ ਅਤੇ ਸੱਚ ਜਾਣਿਓ ਪਿਆਰ ਵਾਲਿਓ, ਇਕੱਠ ਬਹੁਤ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ ਇਕੱਠ ਆ। ਇੱਥੇ ਅੰਦਾਜ਼ਾ ਲਓ ਇਕੱਠ ਕਿਉਂ ਆ, ਕਿਉਂਕਿ ਮਹਿਤਾ ਕਾਲੂ ਪਟਵਾਰੀ ਆ ਨਾ, ਅਤੇ ਪਿੰਡ ਦੇ ਵਿੱਚ ਆਪਣੇ ਕੋਈ ਕੋਈ ਕਿਸੇ ਤਰ੍ਹਾਂ ਦਾ ਸਮਾਗਮ ਹੋਵੇ ਕਿਸੇ ਦੇ ਘਰ, ਅਤੇ ਸੱਚੀ ਗੱਲ ਜਾਣਿਓ ਜਿਹੜਾ ਪਰਿਵਾਰ ਪਿੰਡ ਦੇ ਵਿੱਚ ਥੋੜ੍ਹਾ ਜਿਹਾ ਨਾਮਵਰ ਹੋਵੇ ਨਾ, ਮੇਰੇ ਵਰਗੇ ਬਿਨਾਂ ਸੱਦੀ ਜਾਂਦੇ ਨੇ, ਉੱਥੇ ਸੱਦਣ ਦੀ ਲੋੜ ਨਹੀਂ ਪੈਂਦੀ। ਹੁਣ ਪਟਵਾਰੀ ਦਾ ਘਰ ਆ, ਬਹੁਤਿਆਂ ਨੂੰ ਸੁਨੇਹਾ ਦਿੱਤਾ ਗਿਆ ਅਤੇ ਬਹੁਤੇ ਆਪਣੇ ਆਪ ਹੀ ਆਏ ਨੇ, ਇਕੱਠ ਬਹੁਤ ਅੱਜ। ਅਤੇ ਗੁਰੂ ਨਾਨਕ ਸਾਹਿਬ ਦਾ ਤਰੀਕਾ ਅੱਜ ਪਹਿਲਾ ਮਤਲਬ ਕਿ ਚਾਂਸ ਆ, ਜਦੋਂ ਗੁਰੂ ਨਾਨਕ ਸਾਹਿਬ ਸੱਚ ਦੀ ਆਵਾਜ਼ ਬੁਲੰਦ ਕਰਨੀ ਸ਼ੁਰੂ ਕਰਦੇ ਨੇ। ਹੁਣ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੇ ਨਾ ਛੋਟੀ ਉਮਰ ਦੇ ਵਿੱਚ ਸਾਰੀ ਰਸਮ ਹੁੰਦਿਆਂ ਆਪਣੀਆਂ ਅੱਖਾਂ ਦੇ ਨਾਲ ਵੇਖੀ, ਬੋਲੇ ਨੇ, ਬਿਲਕੁਲ ਚੁੱਪ ਨੇ। ਪੰਡਿਤ ਹਰਦਿਆਲ ਜੀ ਨੇ ਚੌਂਕੀ ਲਾਈ, ਚੌਂਕੀ ਦੇ ਉੱਪਰ ਗੁਰੂ ਨਾਨਕ ਸਾਹਿਬ ਨੂੰ ਬੁਲਾਵਾ ਦਿੱਤਾ, ਇਉਂ ਕਹਿ ਲਓ ਕੁਰਸੀ ਡਾਹੀ, ਬੁਲਾਵਾ ਦਿੱਤਾ, ਬੈਠ। ਗੁਰੂ ਨਾਨਕ ਸਾਹਿਬ ਬੈਠ ਗਏ ਅਤੇ ਆਪਣੀ ਰਸਮ ਪੂਰੀ ਕਰਨ ਦੇ ਲਈ ਪੰਡਿਤ ਹਰਦਿਆਲ ਜੀ ਨੇ ਆਪਣਾ ਹੱਥ ਵਧਾਇਆ, ਅੱਗੇ ਅੱਗੇ ਵਧਾਇਆ ਨਾ, ਜਦੋਂ ਹੱਥ ਅੱਗੇ ਵਧਾਇਆ ਤਾਂ ਗੁਰੂ ਨਾਨਕ ਸਾਹਿਬ ਨੇ ਨਾ ਆਪਣੇ ਬਾਪ ਨੂੰ ਪੁੱਛਿਆ, ਨਾ ਆਪਣੀ ਭੈਣ ਨੂੰ ਪੁੱਛਿਆ, ਨਾ ਆਪਣੀ ਮਾਂ ਨੂੰ ਪੁੱਛਿਆ। ਕੋਲੇ ਚਾਚਾ ਵੀ ਆ ਭਾਈ ਲਾਲੂ ਜੀ, ਉਹ ਵੀ ਹੈ ਨਾ, ਨਾ ਚਾਚੇ ਨੂੰ ਪੁੱਛਿਆ, ਮਾਮਾ ਵੀ ਪਹੁੰਚਿਆ ਕ੍ਰਿਸ਼ਨ ਜੀ, ਨਾ ਮਾਮੇ ਨੂੰ ਪੁੱਛਿਆ, ਕਿਸੇ ਨੂੰ ਨਹੀਂ ਪੁੱਛਿਆ। ਅਤੇ ਸਵਾਲ ਪਹਿਲਾਂ ਕਿਹਨੂੰ ਕੀਤਾ, ਦੇਖਿਓ ਮਾੜਾ ਜਿਹਾ ਗੌਰ ਨਾਲ, ਕਿਹਨੂੰ ਸਵਾਲ ਕੀਤਾ, ਪੰਡਿਤ ਹਰਦਿਆਲ ਨੂੰ। ਕਹਿੰਦਾ ਕੀ ਕਰਦਾ? ਪੰਡਿਤ ਹਰਦਿਆਲ ਕਹਿੰਦਾ ਤੈਨੂੰ ਨਹੀਂ ਪਤਾ? ਕਹਿੰਦਾ ਨਹੀਂ ਮੈਨੂੰ ਨਹੀਂ ਪਤਾ। ਕਹਿੰਦਾ ਮੈਂ ਤੇਰੇ ਜਨੇਊ ਪਾਉਣਾ। ਗੁਰੂ ਨਾਨਕ ਸਾਹਿਬ ਨੇ ਫਿਰ ਸਵਾਲ ਕਰਤਾ, ਕਿਉਂ ਪਾਉਣਾ, ਇਹਦਾ ਮਤਲਬ ਕੀ ਹੈ ਪਾਉਣ ਦਾ? ਅਤੇ ਉਸ ਟਾਈਮ 'ਤੇ ਪੰਡਿਤ ਹਰਦਿਆਲ ਕਹਿੰਦਾ ਤੂੰ ਧਰਮੀ ਬਣ ਜਾਏਗਾ। ਕਹਿੰਦਾ ਜਨੇਊ ਪਾਉਣ ਦੇ ਨਾਲ ਧਰਮੀ ਬਣ ਜਾਂਦੇ ਨੇ? ਅਤੇ ਗੁਰੂ ਨਾਨਕ ਸਾਹਿਬ ਜਦੋਂ ਮੁੜਮਾਂ ਹੀ ਗੱਲ ਕਹੀ ਨਾ, ਅਤੇ ਪੰਡਿਤ ਹਰਦਿਆਲ ਕਹਿੰਦਾ ਹਾਂ ਧਰਮੀ ਬਣ ਜਾਂਦੇ ਨੇ, ਕਾਹਦਾ ਜਨੇਊ ਵੱਟ ਕੇ ਪਾਏਗਾ? ਕਹਿਣ ਲੱਗਿਆ ਤੇਰੇ ਜਨੇਊ ਉਹਨਾਂ ਦਾ ਵੱਟ ਕੇ ਪਾਉਣਾ। ਅਤੇ ਨਾਲ ਦੀ ਨਾਲ ਗੁਰੂ ਨਾਨਕ ਸਾਹਿਬ ਨੇ ਸਵਾਲ ਕੀਤਾ ਤੇਰੇ ਗਲ ਵਿੱਚ ਕਾਹਦਾ ਜਨੇਊ ਪਾਇਆ ਗਾ? ਕਹਿੰਦਾ ਮੇਰੇ ਗਲ ਵਿੱਚ ਸੂਤ ਦਾ ਵੱਟ ਕੇ ਜਨੇਊ ਪਾਇਆ ਹੋਇਆ ਗਾ। ਅੱਛਾ ਇਹ ਫਿਰ ਬਿਤਕਰਾ, ਦੇਖੋ ਕਿੰਨੀ ਉਮਰ ਆ, 9 ਸਾਲ ਦੀ, ਛੋਟੀ ਜਿਹੀ ਉਮਰ ਆ, ਸੱਚ ਜਾਣਿਓ 9 ਸਾਲ ਦੇ ਬੱਚੇ ਦੀ ਕਿੰਨੀ ਕੁ ਆਪਾਂ ਮਤ ਕਹਿ ਸਕਦੇ ਹਾਂ? ਆਪਾਂ ਕੱਲ੍ਹ ਦੀ ਵਿਚਾਰ ਵਿੱਚ ਗੱਲ ਕੀਤੀ ਸੀ ਨਾ, ਸਾਰੇ ਲੋਕਾਂ ਕੋਲ ਚੱਜ ਆ, ਕੋਈ ਬੇਚੱਜਾ ਨਹੀਂ ਹੈ, ਸਾਰੇ ਸਿਆਣੇ ਨੇਗੇ ਆਪਣੇ ਤਲ 'ਤੇ, ਪਰ ਜਿਹੜੀ ਅਸਲੀ ਸਿਆਣਪਾ ਨਾ ਉਹ ਗੁਰੂ ਕੋਲ ਆਗੀ, ਅਸਲੀ ਮਤ ਅਸਲੀ ਬੁੱਧ ਉਹ ਗੁਰੂ ਤੋਂ ਮਿਲਦੀ ਆ। ਇਹ ਗੱਲ ਤਾਂ ਹੈ ਨਹੀਂ ਵੀ ਕੋਈ ਸਿਆਣਾ ਨਾ ਹੋਵੇ, ਆਪਣੇ ਆਪ ਨੂੰ ਹਰ ਕੋਈ ਸਿਰੇ ਦਾ ਸਿਆਣਾ ਤਾਂ ਹੁੰਦਾ ਗਾ, ਪਰ ਜਿਹੜਾ ਅਸਲੀ ਚੱਜ ਆ ਨਾ ਉਹ ਗੁਰੂ ਕੋਲੋਂ ਮਿਲਦਾ। ਗੁਰ ਮਿਲ ਚੱਜ ਅਚਾਰ ਸਿੱਖ ਤੁਧ ਕਦੇ ਨਾ ਲੱਗਾ ਦੁੱਖ, ਜਿਹੜਾ ਗੁਰੂ ਕੋਲੋਂ ਚੱਜ ਮਿਲ ਗਿਆ, ਇਹ ਚੱਜ ਬੰਦੇ ਨੇ ਆਪਣੀ ਜ਼ਿੰਦਗੀ 'ਚ ਵਰਤ ਲਿਆ, ਗਰੰਟੀ ਆ ਦੁੱਖ ਨਹੀਂ ਆਉਣ ਨੇੜੇ। ਜੇ ਦੁੱਖ ਨੇੜੇ ਆਉਂਦਾ ਤਾਂ ਉੱਥੇ ਇਹ ਸਵਾਲ ਹੈਗਾ ਵੀ ਸਾਡੇ ਵਿੱਚ ਕਮਜ਼ੋਰੀ ਹੋ ਸਕਦੀ ਆ, ਗੁਰੂ ਦੀ ਮੱਤ ਵਿੱਚ ਕਮਜ਼ੋਰੀ ਨਹੀਂ, ਗੁਰੂ ਦਾ ਗਿਆਨ ਬਿਲਕੁਲ ਸਾਫ਼ ਚਿੱਟਾ ਗਾ। ਹੁਣ ਗੁਰੂ ਨਾਨਕ ਸਾਹਿਬ ਨੇ ਕਿਹਾ ਇਹ ਫਿਰ ਬਿਤਕਰਾ, ਰੱਬ ਇੱਕ, ਰੱਬ ਦੇ ਬੰਦੇ ਇੱਕ, ਅੱਬਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ 'ਤੇ ਸਭ ਜੱਗ ਉਪਜਿਆ, ਕੌਣ ਭਲੇ ਕੌਣ ਮੰਦੇ, ਕੌਣ ਭਲਾ ਅਤੇ ਕੌਣ ਮੰਦਾ ਗਾ। ਅਤੇ ਗੁਰੂ ਨਾਨਕ ਸਾਹਿਬ ਨੂੰ ਪੰਡਿਤ ਕਹਿੰਦਾ ਇਹ ਸਾਡੇ ਬ੍ਰਾਹਮਣਾਂ ਲਈ ਆ, ਇਹ ਜਨੇਊ ਸਾਡੇ ਬ੍ਰਾਹਮਣਾਂ ਲਈ ਆ। ਅਤੇ ਗੁਰੂ ਨਾਨਕ ਕਹਿੰਦਾ ਸਾਡੇ ਲਈ? ਕਹਿੰਦਾ ਤੁਹਾਡੇ ਲਈ ਉਹਨਾਂ ਦਾ ਜਨੇਊ ਆ, ਦੇਖੋ ਬਿਤਕਰਾ ਤੁਹਾਡੇ ਲਈ ਉਹਨਾਂ ਦਾ ਜਨੇਊ ਆ। ਕਿਉਂ? ਕਿਉਂਕਿ ਤੁਸੀਂ ਖੱਤਰੀ ਹੋ। ਅਤੇ ਗੁਰੂ ਨਾਨਕ ਸਾਹਿਬ ਕਹਿੰਦਾ ਉਦੋਂ ਅੱਗੇ ਵੈਸ਼ ਆ ਗਿਆ ਨਾ, ਜਿਹਨੇ ਲੜਾਈ ਕਰਨੀ ਆ ਵੈਸ਼, ਵਾਹਿਗੁਰੂ ਭਲਾ ਕਰੇ ਜਿਹਨੇ ਕੰਮ ਕਰਨਾ ਗਾ, ਜਿਹਨੇ ਗੋਲਾ ਧੰਦਾ ਕਰਨਾ ਗਾ, ਉਹਦੇ ਗਲ ਵਿੱਚ ਸਣ ਦਾ ਜਾਂ ਪਸ਼ੂਆਂ ਦੇ ਬਾਲਾਂ ਦਾ ਵੱਟ ਕੇ ਜਨੇਊ ਪਾਇਆ ਜਾਂਦਾ ਗਾ। ਅਤੇ ਗੁਰੂ ਨਾਨਕ ਸਾਹਿਬ ਨੇ ਕੀ ਕਿਹਾ,
ਕਹਿੰਦਾ ਫਿਰ ਤੁਸੀਂ ਬਹੁਤ ਵੱਡਾ ਗਲਤ ਕੰਮ ਕਰ ਰਹੇ ਹੋ। ਕਿਉਂ ਕਰ ਰਹੇ ਹਾਂ? ਪੰਡਿਤ ਹਰਦਿਆਲ ਕਹਿੰਦਾ ਨਾ ਇਸ ਕਰਕੇ ਕਰ ਰਹੇ ਹੋ, ਕਹਿੰਦਾ ਮੇਰੇ ਨਾਲੋਂ ਮੇਰੀ ਭੈਣ ਨਾ 5 ਸਾਲ ਵੱਡੀ ਆ, ਮੈਨੂੰ ਤੁਸੀਂ ਧਰਮੀ ਬਣਾ ਰਹੇ ਹੋ। ਮੇਰੀ ਭੈਣ ਨੂੰ, ਮੇਰੀ ਮਾਂ ਨੂੰ, ਮੇਰੀ ਮਾਸੀ ਵੀ ਕੋਲ ਹੀ ਆ ਲੱਖੋ, ਉਹਨਾਂ ਨੂੰ ਤੁਸੀਂ ਧਰਮੀ ਕਿਉਂ ਨਹੀਂ ਬਣਾਇਆ ਗਾ? ਉਹ ਬਿਨਾਂ ਧਰਮ ਤੋਂ ਹੀ ਆ। ਅਤੇ ਪੰਡਿਤ ਕਹਿੰਦਾ ਇਹ ਔਰਤ ਦੇ ਨਹੀਂ ਪਹਿਨਿਆ ਜਾਂਦਾ। ਗੁਰੂ ਨਾਨਕ ਸਾਹਿਬ ਕਹਿੰਦਾ ਫਿਰ ਤੇਰਾ ਜਨੇਊ ਮੈਂ ਨਹੀਂ ਪਾਉਣਾ, ਮੈਂ ਉਹ ਜਨੇਊ ਪਾਉਣਾ ਕਿਹੜਾ ਦਇਆ, ਕਪਾਹ, ਸੰਤੋਖ, ਸੂਤ, ਜੱਤ, ਗੰਢੀ, ਸੱਤ ਵੱਟ। ਇਹ ਜਨੇਊ ਹੈ ਹੀ ਤਾਂ, ਇਹ ਜਨੇਊ ਤੇਰੇ ਕੋਲ ਹੈਗਾ ਨਾ ਤਾਂ ਪਾਂਡੇ ਘੱਤ ਨਾ, ਇਹ ਟੁੱਟੈ ਨਾ, ਮਲ ਲੱਗੈ ਨਾ, ਇਹ ਜਲੈ ਨਾ ਜਾਏ। ਧੰਨ ਸੋ ਮਾਨਸ ਨਾਨਕਾ ਜੋ ਗਲ ਚੱਲੇ ਪਾਏ। ਮੈਂ ਆਹ ਜਨੇਊ ਪਾਉਣਾ, ਮੈਂ ਤੇਰੇ ਵਾਲਾ ਜਨੇਊ ਨਹੀਂ ਪਾਉਣਾ। ਅਤੇ ਜਦੋਂ ਗੁਰੂ ਨਾਨਕ ਸਾਹਿਬ ਨੇ ਕਹਿਤਾ ਨਾ ਨਹੀਂ ਪਾਉਣਾ, ਉਦੋਂ ਇਹ ਨਹੀਂ ਹੈ ਵੀ ਆਪਣੇ ਬਾਪੂ ਦੀ ਝਿਫ 'ਚ ਆ ਗਿਆ। ਇੱਥੇ ਨਾ ਕਹਿ ਦਿਓ ਵੀ ਗੁਰੂ ਨਾਨਕ ਸਾਹਿਬ ਬਾਗੀ ਹੋ ਗਏ ਆਪਣੇ ਮਾਂ ਪਿਓ ਤੋਂ, ਬਾਗੀ ਨਹੀਂ ਹੋਇਆ। ਗੁਰੂ ਨਾਨਕ ਸਾਹਿਬ ਨੇ ਸੱਚ ਦੀ ਗੱਲ ਕਰਨੀ ਸ਼ੁਰੂ ਕਰ ਦਿੱਤੀ। ਜਿੱਥੇ ਸੱਚ ਦੀ ਗੱਲ ਆ ਨਾ ਉੱਥੇ ਪਿਓ ਵੀ ਜੇ ਪਾਸੇ ਤਾਂ ਪਾਸੇ ਕਰ ਦੇਣਾ ਚਾਹੀਦਾ, ਕੋਈ ਗੁਨਾਹ ਨਹੀਂ। ਇੱਥੇ ਅੱਜ ਬਾਪ ਪਾਸੇ ਹੋ ਗਿਆ ਅਤੇ ਸੱਤਵੇਂ ਰੂਪ 'ਚ ਸੱਚ ਦੀ ਗੱਲ ਤੋਂ ਜੇ ਇੱਕ ਪੁੱਤ ਪਾਸੇ ਹੁੰਦਾ ਨਾ ਤਾਂ ਉੱਥੇ ਗੁਰੂ ਸਾਹਿਬ ਨੇ ਪਾਸੇ ਕਰ ਦਿੱਤਾ। ਮੈਨੂੰ ਕੋਈ ਇਤਰਾਜ਼ ਨਹੀਂ, ਮੈਂ ਆਪਣੇ ਪੁੱਤ ਨੂੰ ਵੀ ਸੱਚ ਦੀ ਗੱਲ ਕਰਨ ਦੇ ਲਈ ਤਿਆਰ ਸਕਦਾ। ਪੁੱਤ ਨਹੀਂ ਵੱਡਾ, ਮੈਨੂੰ ਸੱਚ ਵੱਡਾ। ਅੱਜ 9 ਸਾਲ ਦੀ ਉਮਰ ਵਿੱਚ ਦਿਖਾ ਦਿੱਤਾ ਮੈਨੂੰ ਬਾਪ ਨਹੀਂ, ਬਾਪ ਦੀ ਝੇਫ ਨਹੀਂ, ਮੈਨੂੰ ਮਾਂ ਦੀ ਝੇਫ ਨਹੀਂ, ਮੈਨੂੰ ਚਾਚੇ ਚਾਚੀ ਦੀ ਝੇਫ ਨਹੀਂ, ਮੈਨੂੰ ਮਾਮੇ ਮਾਮੀ ਦੀ ਝੇਫ ਨਹੀਂ, ਮੈਨੂੰ ਕੇਵਲ ਸੱਚ ਪਿਆਰਾ ਲੱਗਦਾ। ਅੱਜ ਗੁਰੂ ਨਾਨਕ ਸਾਹਿਬ ਨੇ ਜਿੱਥੇ ਮਾਮੂਲੀ ਇਕੱਠ ਨਹੀਂ, ਸਾਰੇ ਪਿੰਡ ਦੇ ਆਮ ਬੰਦੇ ਵੀ, ਖਾਸ ਬੰਦੇ ਵੀ ਅਤੇ ਦੂਰੋਂ ਨੇੜੋਂ ਰਿਸ਼ਤੇਦਾਰ ਵੀ ਆਏ ਨੇ, ਜਵਾਬ ਦੇ ਦਿੱਤਾ ਇਹ ਤੇਰੇ ਵਾਲਾ ਜਨੇਊ ਮੈਂ ਨਹੀਂ ਪਾਉਣਾ, ਜਿਹੜਾ ਜਨੇਊ ਸਾਡੇ ਸਮਾਜ ਵਿੱਚ ਵੰਡੀਆਂ ਪਾਉਂਦਾ, ਮੈਂ ਉਹ ਜਨੇਊ ਪਾਉਣਾ ਜਿਹੜਾ ਵੰਡੀਆਂ ਨਾ ਪਾਵੇ, ਜਿਹੜਾ ਸਭ ਨੂੰ ਇੱਕ ਸੂਤ ਵਿੱਚ ਪਰੋ ਦੇਵੇ। ਇਹ ਮਤ ਗੁਰੂ ਨਾਨਕ ਸਾਹਿਬ ਦਾ ਨਾ ਅਤੇ ਇਹੀ ਮਤ 10ਵੇਂ ਪਾਤਸ਼ਾਹ ਦਾ। ਹੁਣ ਰਾਜੇ ਕੀ ਕਹਿੰਦੇ ਨੇ? ਕਹਿੰਦੇ ਸਾਨੂੰ ਅੰਮ੍ਰਿਤ ਅੱਡ ਛਕਾ ਦੇਣਾ, ਅਸੀਂ ਆਪਦੇ ਬਾਟੇ ਲਿਆਵਾਂਗੇ, ਆਪਦੇ ਖੰਡਾ ਲਿਆਵਾਂਗੇ, ਆਪਦੇ ਅਸੀਂ ਸਾਰਾ ਸਮਾਨ ਤਿਆਰ ਕਰ ਲਵਾਂਗੇ, ਅਤੇ ਤੂੰ ਤੂੰ ਤਾਂ ਇਕੱਲਾ ਆਪਦਾ ਬਸ ਇੱਧਰਲਾ ਕੰਮ ਕਰਨਾ ਅਤੇ ਬਾਕੀ ਸਾਰਾ ਕੁਛ ਅਸੀਂ ਆਪਣਾ ਲਿਆਵਾਂਗੇ, ਤੂੰ ਸਾਨੂੰ ਅੱਡ ਸਮਾ ਦੇ। ਅਸੀਂ ਇਹ ਸ਼ੂਦਰਾਂ ਨਾਲ ਕਿਉਂ ਅੰਮ੍ਰਿਤ ਇਕੱਠੇ ਛਕੀਏ ਇੱਕ ਭਾਂਡੇ 'ਚ? ਨਹੀਂ, ਅਸੀਂ ਨਹੀਂ ਇਹ ਕੰਮ ਕਰਨਾ ਗਾ, ਅੱਡ ਸਕਾ ਦੇ। ਗੁਰੂ ਸਾਹਿਬ ਕਹਿੰਦਾ ਤੁਹਾਡੇ ਵਰਗੇ 39 ਸੁਧਰੇ ਵਧੇ ਰਾਜੇ ਹੋਵੋਗੇ, ਆਪਦੇ ਘਰੇ ਹੋਵੋਗੇ, ਦਫਾ ਉੱਥੇ। ਅਸੀਂ ਕਿਹਾ ਨਾ ਵੀ ਅੱਜ ਕੋਈ ਕਹਿ ਦੇ, ਅੱਜ ਕੋਈ ਕਹਿ ਦੇ ਵੀ ਅਸੀਂ ਇਉਂ ਕਰਨਾ ਅਤੇ ਫਿਰ ਅਸੀਂ ਕੀ ਫੈਸਲਾ ਲਵਾਂਗੇ? ਉਹ ਖੁਦ ਸੋਚਣ ਵਾਲੀ ਗੱਲ ਆ ਗਈ, ਠੀਕ ਹੈ ਨਾ। ਇਸ ਕਰਕੇ ਧੰਨ ਗੁਰੂ ਨਾਨਕ ਦੇ ਮਹਾਰਾਜ ਜੀ ਨੇ ਇੱਥੇ ਜਵਾਬ ਦਿੱਤਾ, ਸਪਸ਼ਟ ਕਰ ਦਿੱਤਾ, ਮੈਂ ਉਹ ਜਨੇਊ ਪਾਉਣਾ ਜਿਹੜਾ ਜਨੇਊ ਕਿਸੇ ਵਿੱਚ ਵੰਡੀ ਨਾ ਪਾਵੇ, ਜਿਹੜਾ ਜਨੇਊ ਟੁੱਟੇ ਨਾ, ਜਿਹੜਾ ਜਨੇਊ ਮੱਚੇ ਨਾ, ਜਿਸ ਜਨੇਊ ਨੂੰ ਮੈਲ ਨਾ ਲੱਗੇ, ਅਤੇ ਜਿਹੜੇ ਜਨੇਊ ਨੂੰ ਪਹਿਨ ਕੇ ਮਨੁੱਖ ਦਾ ਕਿਰਦਾਰ ਉੱਚਾ ਹੋਵੇ, ਉਹ ਜਨੇਊ ਪਾਉਣਾ ਮੈਂ। ਸਾਡੇ ਸਮਾਜ ਵਿੱਚ ਦੋ ਚੀਜ਼ਾਂ ਨੂੰ ਮਾਨਤਾ, ਇੱਕ ਸ਼ਿੰਗਾਰ ਨੂੰ ਅਤੇ ਇੱਕ ਕਿਰਦਾਰ। ਜਿਹੜਾ ਬਾਹਰੀ ਜਨੇਊ ਪੰਡਿਤ ਪਾਉਣ ਪਹੁੰਚਿਆ ਨਾ ਤਾਂ ਬਾਜ਼ਾਰ 'ਚੋਂ ਰੂਹ ਮਿਲ ਜਾਂਦੀ ਆ, ਬਾਜ਼ਾਰ 'ਚੋਂ ਉਹਨਾਂ ਮਿਲ ਜੂ, ਬਾਜ਼ਾਰ 'ਚੋਂ ਸਣ ਮਿਲ ਜਾਣੀ ਆ, ਮਿਲ ਜਾਣੀ ਨਾ। ਇਹ ਬਾਜ਼ਾਰ ਦੇ ਵਿੱਚੋਂ ਲਿਆਂਦੀਆਂ ਹੋਈਆਂ ਚੀਜ਼ਾਂ ਦਾ ਜਨੇਊ ਨਹੀਂ ਮੈਂ ਪਾਉਣਾਗਾ, ਬਾਜ਼ਾਰ ਦੇ ਵਿੱਚੋਂ ਸ਼ਿੰਗਾਰ ਲਿਆਂਦੇ ਹੋਏ ਦਾ ਸ਼ਿੰਗਾਰ ਮੈਂ ਨਹੀਂ ਕਰਨਾ ਗਾ, ਮੈਂ ਕਿਰਦਾਰ ਦਾ ਸ਼ਿੰਗਾਰ ਕੀਤਾ ਗਾ। ਫਿਰ ਸੱਚ ਜਾਣਿਓ ਗੁਰੂ ਨਾਨਕ ਸਾਹਿਬ ਨੇ ਨਾ ਬਾਹਰੀ ਸ਼ਿੰਗਾਰ ਨਹੀਂ ਕੀਤਾ, ਜਾਣੀ ਕਿ ਬਾਹਰੀ ਲਿਬਾਸ ਨਹੀਂ ਪਹਿਨਿਆ, ਕਾਨੀ ਕੁੰਡਲ ਗਲਮੋਤੀਆਂ ਕੀ ਮਾਲਾ, ਰਾਮ ਨਾਮ ਬਿਨ ਕਹਾਂ ਸੁੱਖ ਭਾਲਾ, ਮਤਲਬ ਕਿ ਉਹ ਸ਼ਿੰਗਾਰ ਨਹੀਂ ਕੀਤਾ ਜਿਹੜਾ ਬਾਹਰੀ ਤੌਰ 'ਤੇ ਕਿਸੇ ਨੂੰ ਪ੍ਰਭਾਵਿਤ ਕਰੇ। ਗੁਰੂ ਨਾਨਕ ਸਾਹਿਬ ਨੇ ਆਪਣੇ ਕਿਰਦਾਰ ਦਾ ਸ਼ਿੰਗਾਰ ਕੀਤਾ, ਗੁਰ ਮਿਲ ਚੱਜ ਅਚਾਰ ਸਿੱਖ ਤੋਂ ਕਦੇ ਲੱਗਾ ਦੁੱਖ। ਗੁਰੂ ਨਾਨਕ ਸਾਹਿਬ ਕਿਸੇ ਤੋਂ ਡਰੇ ਨਹੀਂ, ਫਿਰ ਨਾ ਦੁੱਖ ਲੱਗਣਾ ਸਭ ਤੋਂ ਵੱਡਾ ਦੁੱਖ ਹੁੰਦਾ, ਕਿਸੇ ਤੋਂ ਡਰਨਾ, ਡਰੇ ਨਹੀਂ ਗੁਰੂ ਨਾਨਕ ਸਾਹਿਬ। ਚਲੋ ਕਹਿਣ ਤੋਂ ਭਾਵ ਹੁਣ ਕਹਿ ਦਿੱਤਾ ਵੀ ਦੋ ਵਸਤੂਆਂ ਸੱਜਣਾ ਇਹ ਸਾਨੂੰ ਸੰਸਾਰ ਦੇ ਵਿੱਚ ਪਹਿਲ ਦਿੰਦੀਆਂ ਨੇ, ਇੱਕ ਕਿਰਦਾਰ ਅਤੇ ਇੱਕ ਸ਼ਿੰਗਾਰ। ਜੇ ਮੈਂ ਤੇਰੇ ਵਾਲਾ ਸ਼ਿੰਗਾਰ ਪਾਲਿਆ ਨਾ, ਮੈਨੂੰ ਸੱਚੀ ਮਿੱਚੀ ਇਹ ਪਤਾ ਹੈਗਾ, 9 ਸਾਲ ਦੀ ਉਮਰ 'ਚ ਬਾਬਾ ਨਾਨਕ ਬੋਲਦਾ, ਮੈਂ ਉਹ ਅਕਾਲ ਪੁਰਖ ਵਾਹਿਗੁਰੂ ਅੱਗੇ ਮੂੰਹ ਦਿਖਾਉਣ ਜੋਗਾ ਨਹੀਂ ਰਹਿਣਾ। ਨਾਨਕ ਤੇ ਮੁੱਖ ਉੱਜਲੇ, ਮੈਂ ਆਪਣਾ ਮੂੰਹ ਇੰਨਾ ਕੁ ਪਵਿੱਤਰ ਕਰਨਾ, ਮੈਂ ਰੱਬ ਨੂੰ ਆਪਣਾ ਮੂੰਹ ਵਿਖਾਉਣ ਯੋਗ ਰਹਿ ਜਾ, ਮੈਂ ਇੰਨਾ ਕੁ ਆਪਣਾ ਮੂੰਹ ਪਵਿੱਤਰ ਕਰਨਾ, ਮੈਂ ਅਕਾਲ ਪੁਰਖ ਨੂੰ ਮੂੰਹ ਵਿਖਾਉਣ ਯੋਗਾ ਰਹਿ ਜਾ, ਮੈਂ ਉਹ ਜਨੇਊ ਪਾਉਣਾ ਹੈਗਾ। ਹੁਣ ਸੱਚ ਜਾਣਿਓ, ਆਪਾਂ ਰਿਸ਼ਤੇਦਾਰੀ ਜਾਣਾ ਹੋਵੇ ਨਾ, ਆਪਣੇ ਮੂੰਹ ਨੂੰ ਬੜਾ ਚਮਕਾਉਂਦੇ ਹਾਂ,
ਵਿਆਹ ਦਾ ਮੂੰਹ ਬੜਾ ਚਮਕਾਈ ਦਾ। ਕੋਈ ਵੀ ਪ੍ਰੋਗਰਾਮ ਆ ਅਸੀਂ ਸਭ ਤੋਂ ਪਹਿਲਾਂ ਜਿਹੜਾ ਆਪਣੇ ਸਰੀਰ ਦਾ ਅੰਗ ਆ ਨਾ ਮੁੱਖ, ਅਤੇ ਮੁੱਖ ਨੂੰ ਬੜਾ ਲਿਸ਼ਕਾਉਂਦੇ ਹਾਂ। ਕਿਉਂ? ਕਿਉਂਕਿ ਮੁੱਖ ਦੁਨੀਆ ਵੇਖੂਗੀ। ਪਰ ਸੱਚੀ ਗੱਲ ਜਾਣਿਓ, ਕਦੇ ਮੁੱਖ ਨਾ ਗੁਰੂ ਨੂੰ ਦਿਖਾਉਣ ਦੇ ਲਈ ਨਹੀਂ ਸ਼ਿੰਗਾਰਿਆ। ਜੇ ਸ਼ਿੰਗਾਰਿਆ ਨਾ ਬਾਹਰੀ ਤੌਰ 'ਤੇ ਸ਼ਿੰਗਾਰ ਕੇ ਆ ਜਾਂਦਾ, ਗੁਰੂ ਮੂੰਹ ਪਾਸੇ ਕਰ ਲੈਂਦਾ। ਨਹੀਂ, ਆਪਾਂ ਨੂੰ ਪਤਾ ਨਾ ਅਨੰਦਪੁਰ ਸਾਹਿਬ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਦੇ ਇਸੇ ਹੀ ਅਨੰਦਪੁਰ ਸਾਹਿਬ ਦੇ ਏਰੀਏ ਵਿੱਚੋਂ ਇੱਕ ਰਾਣੀ ਹੁੰਦੀ ਜਿਹੜੀ ਬੜੀ ਆਪਣੇ ਤਨ ਨੂੰ ਸ਼ਿੰਗਾਰ ਕੇ ਲਿਆਈ ਸੀ, ਕਹਿੰਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੀਵਨ ਨੂੰ ਮੈਂ ਅਜਮਾਉਣਾ ਗਾ, ਉਹਨਾਂ ਦੇ ਕਰੈਕਟਰ ਨੂੰ ਵੇਖਣਾ ਗਾ। ਸੱਚੀ ਗੱਲ ਜਾਣਿਓ, ਦਸ਼ਮੇਸ਼ ਪਿਤਾ ਨੇ ਆਪਣਾ ਮੁੱਖ ਪਾਸੇ ਕਰ ਲਿਆ ਸੀ। ਉਹ ਗੱਲ ਸ਼ਾਇਦ ਸਾਡੇ ਨਾਲ ਵਾਪਰਦੀ, ਤਾਂ ਕਹਾਣੀ ਹੈ ਇੱਕ, ਉਹਨੂੰ ਛੱਡੋ ਆਪਾਂ, ਉਹ ਗੱਲ ਸਾਡੇ ਨਾਲ ਵਾਪਰਦੀ ਹੈ। ਬਾਹਰੀ ਤੌਰ 'ਤੇ ਮੂੰਹ ਬੜਾ ਲਿਸ਼ਕਾ ਲੈਂਦੇ ਹਾਂ, ਗੁਰੂ ਮੂੰਹ ਪਾਸੇ ਕਰ ਲੈਂਦਾ। ਗੁਰੂ ਕਹਿੰਦਾ ਮੈਨੂੰ ਸ਼ਿੰਗਾਰ ਨਹੀਂ, ਮੈਨੂੰ ਕਰਦਾਰ ਚੰਗਾ ਲੱਗਦਾ, ਕਰਦਾਰ ਸੋਹਣਾ ਬਣਾ ਕੇ ਆ, ਅਤੇ ਮੈਂ ਤੈਨੂੰ ਗਲ ਬੱਕੜੀ ਪਾ ਕੇ ਮਿਲੂੰਗਾ ਅਤੇ ਮੂੰਹ ਪਾਸੇ ਨਹੀਂ ਕਰਾਂਗਾ। ਅੱਜ ਦੁਨੀਆਂ ਵਿੱਚ ਮੂੰਹ ਵਿਖਾਉਣ ਦੀ ਜੇ ਗੱਲ ਆ ਨਾ, ਲੋਕਾਂ ਨੂੰ ਮੂੰਹ ਵਿਖਾਉਣ ਦੀ ਗੱਲ ਆ, ਅਤੇ ਪਰ ਗੁਰੂ ਨੂੰ ਸਾਡਾ ਮੂੰਹ ਕਿਹੋ ਜਿਹਾ ਲੱਗਦਾ ਗਾ, ਇਹਦੇ ਬਾਰੇ ਤਾਂ ਸ਼ਾਇਦ ਗੁਰੂ ਨਾਨਕ ਸਾਹਿਬ ਦੇ ਜੀਵਨ ਵਿੱਚ ਵੀ ਪਤਾ ਲੱਗ ਸਕਦਾ। ਅਤੇ ਅੱਜ ਗੁਰੂ ਨਾਨਕ ਸਾਹਿਬ ਨੇ ਪੰਡਿਤ ਹਰਦਿਆਲ ਨੂੰ ਇੰਨੇ ਵੱਡੇ ਇਕੱਠ ਦੇ ਵਿੱਚ ਠੋਕਰ ਮਾਰ ਦਿੱਤੀ। ਕੀ ਕਿਹਾ ਗਾ? ਮੈਂ ਤੇਰੇ ਵਾਲਾ ਜਨੇਊ ਨਹੀਂ ਪਾਉਣਾ। ਪੰਡਿਤ ਰੁੱਸ ਗਿਆ, ਰੁੱਸਣਾ ਸੁਭਾਵਿਕ ਆ ਨਾ। ਐਡਾ ਵੱਡਾ ਪਿੰਡ ਦਾ ਮੋਹਤਵਰ ਬੰਦਾ, ਪੰਡਿਤ ਹੋਵੇ, ਉੱਚੀ ਜਾਤੀ ਦਾ ਹੋਵੇ, ਅਤੇ ਪਿੰਡ ਦੇ ਵਿੱਚ ਲੋਕਾਂ ਨੂੰ ਧਰਮੀ ਬਣਾਉਣ ਦਾ ਟਕਵੰਜ ਕਰਦਾ ਹੋਵੇ, ਅਤੇ ਉਹਦਾ ਰੁੱਸਣਾ ਸੁਭਾਵਿਕ ਆ। ਅਤੇ ਪੰਡ ਨਾ ਭਰੇ ਇਕੱਠ ਦੇ ਵਿੱਚੋਂ ਪੰਡਿਤ ਤੁਰ ਪਿਆ, ਰੁੱਸ ਕੇ ਚੱਲ ਪਿਆ। ਜਦੋਂ ਚੱਲ ਪਿਆ ਨਾ, ਗੁਰੂ ਨਾਨਕ ਸਾਹਿਬ ਹੱਸ ਪਏ। ਸਾਰੇ ਹੈਰਾਨ ਨੇ, ਸਾਰੇ ਹੈਰਾਨ ਨੇ ਵੀ ਆਹ ਕੀ ਕਹਾਣੀ ਬਣ ਗਈ। ਸਾਰਿਆਂ ਦਾ ਧਿਆਨ ਗੁਰੂ ਨਾਨਕ ਸਾਹਿਬ 'ਤੇ ਆ ਗਿਆ ਨਾ, ਸਾਰੇ ਹੈਰਾਨ। ਪੰਡਿਤ ਰੁੱਸ ਕੇ ਚੱਲ ਪਿਆ, ਮੂੰਹ ਮੋਟਾ ਕਰਕੇ ਚੱਲ ਪਿਆ। ਗੁਰੂ ਨਾਨਕ ਸਾਹਿਬ ਹੱਸ ਕੇ ਪਤਾ ਕੀ ਕਹਿੰਦਾ, ਆਹ ਗੱਲ ਆਪਣੀ ਦਿਲ ਦੀ ਡਾਇਰੀ 'ਤੇ ਨੋਟ ਕਰਿਓ। ਕਹਿੰਦਾ ਉਹ ਪੰਡਿਤਾ, ਇੱਥੇ ਜਾਤ ਮਜ਼ਹਬ ਦਾ ਜ਼ਿਕਰ ਨਹੀਂ। ਪੰਡਿਤ ਜਿਹੜਾ ਮਤਲਬ ਉਸ ਟਾਈਮ 'ਤੇ ਆਪਣੇ ਆਪ ਨੂੰ ਵਿਦਵਾਨ ਕਹਾਉਂਦਾ ਗਾ, ਉਹ ਪੰਡਿਤਾ। ਇਹ ਗੱਲ ਧਿਆਨ ਵਿੱਚ ਰੱਖੀ। ਜਦੋਂ ਪੰਡਿਤ ਨੇ ਤੁਰਨਾ ਕੀਤਾ ਨਾ, ਨਾਲ ਉਲਾਂਭੇ ਵੀ ਦਿੱਤੇ, ਸਾਡੇ ਬਿਨਾਂ ਨਹੀਂ ਸਰਨਾ, ਕੋਈ ਨਾ ਅੱਜ ਨਹੀਂ ਮੇਰੇ ਕਹੇ ਪਾਉਂਦਾ ਨਾ, ਕੱਲ੍ਹ ਨੂੰ ਤੇਰੇ ਬਾਪ ਨੂੰ ਲੈ ਕੇ ਆਉਣਾ ਪਊਗਾ, ਮੇਰੇ ਘਰ ਤਾਂ ਤੈਨੂੰ ਆਉਣਾ ਹੀ ਪਊ ਨਾ। ਕੌਣ ਕਹਿੰਦਾ ਗਾ? ਪੰਡਿਤ। ਅਤੇ ਗੁਰੂ ਨਾਨਕ ਸਾਹਿਬ ਹੱਸ ਕੇ ਕਹਿੰਦੇ ਨਾ, ਸੱਚੀ ਗੱਲ ਜਾਣੀ ਪੰਡਿਤਾ, ਆਹ ਨਾਨਕ ਆ ਨਾ, ਜਿਹੜਾ ਨਾਨਕ ਨਾ ਹੀ ਤੇਰੇ ਘਰ ਵਿੱਚ ਆਵੇ ਅਤੇ ਨਾ ਨਾਨਕ ਨਾਲ ਜੁੜਿਆ ਹੋਇਆ ਤੇਰੇ ਘਰ ਵਿੱਚ ਆਵੇ, ਕਦੇ ਨਹੀਂ ਆਵੇਗਾ। ਪਰ ਜਿੱਦੇ ਤੈਨੂੰ ਲੋੜ ਪੈਗੀ ਨਾ, ਤੈਨੂੰ ਲੋੜ ਪੈਗੀ, ਮੈਨੂੰ ਪਤਾ ਮੈਂ ਜਿੱਦੇ ਤੇਰੇ ਘਰ ਵਿੱਚ ਆਊਂ ਤੂੰ ਦਵਾਰ ਬੰਦ ਕਰ ਲਏਗਾ, ਮੈਨੂੰ ਪੱਕਾ ਪਤਾ। ਮੈਂ ਨਹੀਂ ਆਉਂਦਾ ਤੇਰੇ ਘਰ ਵਿੱਚ, ਨਾ ਮੇਰਾ ਸਿੱਖ ਆਵੇ, ਮਤਲਬ ਨਾ ਮੇਰੇ ਨਾਲ ਜੁੜਿਆ ਹੋਇਆ ਜਿਹੜਾ ਸਿਧਾਂਤ ਨੂੰ ਪਿਆਰ ਕਰਦਾ, ਨਾ ਉਹ ਆਵੇ। ਜੇ ਆਵਾਂਗੇ ਤੂੰ ਦਵਾਰ ਬੰਦ ਕਰੇਗਾ। ਪਰ ਸੱਚੀ ਗੱਲ ਜਾਣੀ, ਅਸੀਂ ਤੇਰੇ ਤੱਕ ਨਹੀਂ ਆਵਾਂਗੇ, ਪਰ ਤੈਨੂੰ ਜਿੱਦੇ ਲੋੜ ਪੈਂਦਾ ਤੂੰ ਸਾਡੇ ਘਰ ਆ ਜਾਈ। ਅੱਜ ਭਾਵੇਂ ਤੂੰ ਰੁੱਸ ਕੇ ਜਾਣਾ, ਪਰ ਜਿੱਦੇ ਤੂੰ ਦੁਬਾਰੇ ਆਵੇਗਾ ਨਾ, ਅਸੀਂ ਇਹ ਨਹੀਂ ਵੇਖਣਾ ਤੂੰ ਰੁੱਸਿਆ ਹੋਇਆ ਸੀ, ਅਸੀਂ ਇਹ ਵੇਖਣਾ ਤੈਨੂੰ ਕੰਮ ਕੀ ਆ, ਜਿਹੜਾ ਤੈਨੂੰ ਕੰਮ ਹੋਇਆ ਨਾ, ਉਸ ਕੰਮ ਦੇ ਬਦਲੇ ਮੈਨੂੰ ਜਾਨ ਦੇਣੀ ਪੈ ਗਈ ਨਾ, ਮੈਂ ਜਾਨ ਵੀ ਦੇ ਦੂੰ ਤੇਰੇ ਵਾਸਤੇ। ਉੱਥੇ ਭਾਵ ਕੀ ਹੈਗਾ? ਇੱਕ ਮਨੁੱਖਤਾ ਦਾ ਪਿਆਰ ਹੈ। ਇਹ ਗੱਲ ਪਹਿਲੇ ਰੂਪ 'ਚ ਕਹੀ ਆ ਨਾ, ਅਤੇ ਨੌਵੇਂ ਰੂਪ 'ਚ ਸਾਰੇ ਪੰਡਿਤ ਇਕੱਠੇ ਹੋ ਕੇ ਗੁਰੂ ਨਾਨਕ ਸਾਹਿਬ ਕੋਲ ਆਏ ਆ ਨਾ, ਅਤੇ ਆ ਕੇ ਕਹਿੰਦੇ ਨੇ ਸਾਨੂੰ ਉਹ ਚਾਹੀਦਾ ਜਿਹੜਾ ਸਾਡਾ ਧਰਮ ਅਤੇ ਸਾਡੀ ਇੱਜ਼ਤ ਬਚਾ ਲਵੇ। ਪਰ ਗੁਰੂ ਨਾਨਕ ਸਾਹਿਬ ਨੇ ਨੌਵੇਂ ਰੂਪ 'ਚ ਕੀ ਕਿਹਾ? ਚਲੋ ਕੋਈ ਗੱਲ ਨਹੀਂ, ਜੇ ਮੈਨੂੰ ਜਾਨ ਦੇਣੀ ਪੈਗੀ ਨਾ ਤੁਹਾਡੀ ਇੱਜ਼ਤ, ਤੁਹਾਡੀ ਧਰਮ ਨੂੰ ਬਚਾਉਣ ਦੇ ਲਈ, ਤਾਂ ਮੈਂ ਉੱਥੇ ਆਪਣਾ ਆਪਾ ਵੀ ਕੁਰਬਾਨ ਕਰ ਦੇਵਾਂਗਾ। ਇੱਥੇ ਚੇਤਾ ਰੱਖਿਓ, ਜਿਹੜੀ ਗੱਲ ਆ ਨਾ ਵੀ ਇੱਥੇ ਜਨੇਊ ਨਹੀਂ ਪਾਇਆ, ਉੱਥੇ ਜਨੇਊ ਖਾਤਰ ਜਾਣ ਦੇ ਦਿੱਤੀ ਨਾ, ਜਨੇਊ ਖਾਤਰ ਨਹੀਂ, ਉੱਥੇ ਇੱਜ਼ਤ ਅਤੇ ਇਨਸਾਨੀਅਤ ਨੂੰ ਬਚਾਉਣ ਦੇ ਲਈ, ਮਤਲਬ ਤੁਹਾਡੇ ਅੰਦਰ ਦੇ ਪੱਖ ਨੂੰ ਬਚਾਉਣ ਦੇ ਲਈ, ਇਨਸਾਨੀਅਤ ਵਾਸਤੇ। ਉਹਨਾਂ ਦੀ ਥਾਂ 'ਤੇ ਜੇ ਮੁਸਲਮਾਨ ਹੁੰਦੇ ਤਾਂ ਮੁਸਲਮਾਨਾਂ ਖਾਤਰ ਗੁਰੂ ਸਾਹਿਬ ਨੇ ਆਪਣਾ ਆਪਾ ਕੁਰਬਾਨ ਕਰ ਦੇਣਾ ਸੀ। ਕਹਿਣ ਤੋਂ ਭਾਵ ਗੁਰੂ ਨਾਨਕ ਸਾਹਿਬ ਨੇ ਕਹਿ ਦਿੱਤਾ ਵੀ ਜਿੱਦੇ ਲੋੜ ਪੈਗੀ ਉਹਦੇ ਆ ਜੀ, ਤੇਰਾ ਪੱਖ ਅਸੀਂ ਪੂਰਾਂਗੇ, ਅਸੀਂ ਰੋਸ ਨਹੀਂ ਕਰਾਂਗੇ। ਹਾਂ, ਜਿੰਨਾ ਟਾਈਮ ਤੂੰ ਰੁੱਸ ਕੇ ਰਹੇਗਾ, ਪਰ ਸਾਡੇ ਕਿਹੜਾ ਭਾਵ ਘੱਟ ਆ, ਘਰ ਦੇ ਵਿੱਚ ਕੁਛ ਹੈ, ਸਾਨੂੰ ਕੋਈ ਤੇਰੀ ਲੋੜ ਨਹੀਂ ਹੈ। ਇੱਥੇ ਪਹਿਲੀ ਵਾਰ ਗੁਰੂ ਨਾਨਕ ਸਾਹਿਬ ਨੇ ਸੱਚ ਦੀ ਇਬਾਦਤ ਕਰਦਿਆਂ ਹੋਇਆਂ ਮਨਮੱਤੀ ਕਰਮ ਕਾਂਡ ਨੂੰ ਚੋਟ ਮਾਰ ਕੇ ਸਾਨੂੰ ਜਗਾ ਦਿੱਤਾ। ਸੋ ਇੱਥੋਂ ਤੱਕ ਅੱਜ ਦੀ ਜਿਹੜੀ ਇਤਿਹਾਸਕ ਵਿਚਾਰ ਆ ਉਹ ਸਮਾਪਤ ਆ। ਗੁਰੂ ਕਿਰਪਾ ਕਰੇ, ਇਸ ਤੋਂ ਅਗਲੇ ਵਕਤ 'ਤੇ ਕੱਲ੍ਹ ਨੂੰ ਆਪਾਂ ਲੜੀ ਦੇ ਵਿੱਚੋਂ ਸੁਣਨ ਦਾ ਯਤਨ ਕਰਾਂਗੇ। ਗੁਰੂ ਨਾਨਕ ਸਾਹਿਬ ਜੀ ਦਾ 72 ਘੰਟਿਆਂ ਦਾ ਸਫ਼ਰ ਕੁਝ ਘੰਟਿਆਂ ਦੇ ਵਿੱਚ, ਵਾਹਿਗੁਰੂ 72 ਘੰਟਿਆਂ ਦੇ ਨਹੀਂ, 72 ਸਾਲਾਂ ਦਾ ਸਫ਼ਰ ਕੁਝ ਘੰਟਿਆਂ ਦੇ ਵਿੱਚ ਆਪਾਂ ਕੋਸ਼ਿਸ਼ ਕਰਾਂਗੇ ਸੰਖੇਪ ਦੇ ਵਿੱਚ ਅਤੇ ਵਿਸਥਾਰ ਦੇ ਵਿੱਚ ਸੁਣਾਉਣ ਦਾ। ਸਾਰੀ ਸੰਗਤ ਦਾ ਧੰਨਵਾਦ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਰਾਮ ਕਲੀ ਮਹੱਲਾ ਤੀਜਾ ਰਾਮ ਦੀ ਕੁਵਾਉਣ।